भाई गुरशरण सिंह जी लुधियाना वालियां दी रस भिन्नी आवाज विच हर वेले कथा कीर्तन अते सिमरन दा आनंद मानन लई भाई गुरशरण सिंह जी ऑफिशियल चैनल YouTube नू सब्सक्राइब करो अते नवे कीर्तन वीडियोस लई बेल आइकन नू जरूर दबाओ अते ऑल नू सिलेक्ट करो। इस नाल हर नवे वीडियो दा नोटिफिकेशन आप जी दे मोबाइल ते आएगा, फिर तुसी उस दा आनंद माण सकदे हो। वाहे गुरु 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 वाहे हर श्वास नूं रंग दिओ रंग दिओ हरेक श्वास दे नाल करो कमाई संगते करो कमाई गुरु दी गोदी च बैठे हो गुरु दे दित्ते मंत्र दे राही नाम धन कमाओ यतन नेत्र बंद बिल्कुल सदे होके बैठो सदे जो बोल रहे उन्हें सुनो ध्यान दे के सुनो ध्यान दे के फाइट
उतर जाओ आहो दे विच उतर जाओ आहो दे विच यही जीवन है यही जीवन है जीवन जीवन हर मिलते गुरु दे रब दे कोई भुरना ना हो सिख हो
अपने ही मन को एह लालच हो मुण तो चरो जब आप की ओत निधान मन अत हीरण में तब जूझ मरो अत हीरण में तब जूझ मरो अत हीरण में तब जूझ मरो शुभ कर मन ते कब हो ना डरो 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 बड़ी प्यारी बख्शिश इना विषय दे राही साहब साड़ी झोली च पा रहे हैं किनियां रहमतां सत्संग एक इंसान ਕਿਹੜੇ ਕਿਹੜੇ ਗੁਣਾਂ ਦੇ ਨਾਲ ਸਰਸਾਰ ਹੋਵੇ ਭਰਿਆ ਹੋਵੇ ਕਿਹੜੇ ਕਿਹੜੇ ਗੁਣਾਂ ਦੇ ਨਾਲ ਸ਼ਿੰਗਾਰਿਆ ਹੋਵੇ ਨਿਖਾਰਿਆ ਹੋਵੇ ਬਸ ਆਹ ਰਸਤੇ ਸਾਹਿਬ ਸਾਨੂੰ ਦੇ ਰਹੇ ਨੇ ਰਸਤੇ ਦੇ ਰਹੇ ਨੇ ਇਹਨਾਂ ਦੀਵਾਨਾਂ ਰਾਹੀਂ ਸਾਹਿਬ ਸਾਨੂੰ ਜੀਵਨ ਸਵਾਰਨ ਦਾ ਨਿਖਾਰਨ ਦਾ ਸ਼ਿੰਗਾਰਨ ਦਾ ਰਸਤਾ ਦਿੰਦੇ ਨੇ ਬੰਦਿਆ ਇਸ ਟਕਸਾਲ ਦੇ ਵਿੱਚ ਤੈਨੂੰ ਇਹ ਚੀਜ਼ ਦਰਸਾਈ ਗਈ ਹੈ ਹੁਣ ਇਹਦਾ ਪ੍ਰੈਕਟੀਕਲ ਘਰ ਜਾ ਕੇ ਹੋਮਵਰਕ ਇਹਦਾ ਕਰੀ ਅਤੇ ਜਿੱਦਾਂ ਜਿੱਦਾਂ ਤੈਨੂੰ ਕਿਹਾ ਗਿਆ ਜੀਵਨ ਸਵਾਰਨ ਬਾਰੇ ਬਸ ਤੁਰਦਾ ਚਲਾ ਜਾਈ ਫਿਰ ਤੈਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਨਿਖਾਰੇ ਹੋਏ ਜੀਵਨ ਸ਼ਿੰਗਾਰੇ ਹੋਏ ਜੀਵਨ ਉਹਨਾਂ ਨੂੰ ਗੁਰੂ ਆਪ ਰੱਖਦੇ ਨੇ ਆਪੋ ਸਤਨਾਮ ਉਹਨਾਂ ਨੂੰ ਗੁਰੂ ਆਪ ਰੱਖਦੇ ਨੇ ਗੁਰੂ ਦਾ ਮਿਹਰ ਭਰਿਆ ਹੱਥ ਉਹਨਾਂ ਦੇ ਹੁੰਦਾ ਹੈ ਜਿਹਨਾਂ ਦੇ ਜੀਵਨ ਸ਼ਿੰਗਾਰੇ ਹੁੰਦੇ ਨੇ ਅੱਜ ਐਸੇ ਹੀ ਇੱਕ ਗੁਣ ਦੇ ਨਾਲ ਸਤਸੰਗਤ ਸਤਿਗੁਰੂ ਜੀ ਸਾਨੂੰ ਬਖਸ਼ਿਸ਼ ਦੇ ਖਾਤੇ ਵਿੱਚੋਂ ਰਹਿਮਤਾਂ ਦੇਣ ਲੱਗੇ ਨੇ ਸਤਸੰਗ ਬੜਾ ਪਿਆਰਾ ਗੁਣ ਅੱਜ ਸਾਂਝ ਹੋਣ ਲੱਗਾ ਜਿਸ ਗੁਣ ਤੇ ਮੇਰੇ ਸਤਿਗੁਰੂ ਜੀ ਦੀ ਵਿਸ਼ੇਸ਼ ਕਿਰਪਾ ਹੈ ਵਿਸ਼ੇਸ਼ ਜਿਸ ਗੁਣ ਤੇ ਮੇਰੇ ਸਤਿਗੁਰੂ ਜੀ ਦੀ ਬੜੀ ਦਿਆਲਤਾ ਹੈ ਉਹ ਪਤਾ ਕਿਹੜਾ ਗੁਣ ਇਹ ਐਸਾ ਗੁਣ ਹੈ ਜੇ ਇਹ ਗੁਣ ਮੇਰੇ ਕੋਲ ਹੋਵੇ ਸੱਚ ਦਿਨੋ ਦਿਨ ਮੇਰਾ ਜੀਵਨ ਨਿਖਰਦਾ ਚਲਾ ਜਾਏਗਾ ਔਰ ਦਿਨੋ ਦਿਨ ਗੁਰੂ ਮੈਨੂੰ ਆਪਣੀ ਗਲਵਕੜੀ 'ਚ ਲੈ ਕੇ ਪਿਆਰ ਕਰਨਗੇ ਆਪੋ ਸਤਨਾਮ ਇੰਨਾ ਇਸ ਗੁਣ ਦੇ ਨਾਲ ਸਤਿਗੁਰੂ ਜੀ ਨੇ ਪਿਆਰ ਕੀਤਾ ਪਤਾ ਕਿਹੜਾ ਗੁਣ ਸਾਹਿਬ ਕਹਿੰਦੇ ਨੇ ਬੇਟਾ ਇਹ ਜੀਵਨ ਮਿਲਿਆ ਹੀ ਇਸ ਜੀਵਨ ਦੇ ਵਿੱਚ ਪਹਿਲੀ ਤਾਕੀਦ ਤੈਨੂੰ ਸੀ ਨਾਮ ਜਪਣ ਦੀ ਭਜਨ ਕਰਨ ਦੀ ਭਜਨ ਕਰਨ ਦੀ ਨਾਮ ਜਪਣ ਦੀ ਪਰ ਇਸ ਤਾਕੀਦ ਦੇ ਉੱਪਰ ਇੱਕ ਤਾਕੀਦ ਸਾਹਿਬ ਕਰਦੇ ਨੇ ਕਹਿੰਦੇ ਬੇਟਾ ਜੇ ਜਪ ਲਿਆ ਹੀ ਨਾ ਜੇ ਤੇਰੇ ਤੇ ਕਿਰਪਾ ਹੋ ਗਈ ਜੇ ਤੂੰ ਨਾਮ ਦ੍ਰਿੜ ਕਰ ਲਿਆ ਬਸ ਫਿਰ ਰੁਕੀ ਨਾ ਤੁਰ ਪਈ ਜਿਹੜਾ ਟੁੱਟਾ ਨਜ਼ਰ ਆਏ ਉਹਨੂੰ ਵੀ ਨਾਮ ਦੇ ਨਾਲ ਜੋੜ ਗਈਆਂ ਖੋ ਸਤਨਾਮ ਅੱਜ ਇਹ ਇੱਕ ਸ਼ਿੰਗਾਰਿਆ ਗੁਣ ਕਿਹੜਾ ਆਪ ਜਪੋ ਅਵਰੈ ਨਾਮ ਜਪਾ ਤੇ ਸਾਹਿਬ ਇਸ ਗੁਣ ਦੇ ਬਾਬਤ ਸ਼ਬਦ ਦੇ ਰਾਹੀਂ ਕਿਵੇਂ ਸਾਨੂੰ ਗਿਆਨ ਦਿੰਦੇ ਨੇ ਜੀ ਆਓ ਸਾਰੇ ਕਿਰਪਾ ਕਰਿਓ
आप जपो अवरे नाम जपावो, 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 सिमर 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 सुख पावो, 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 आप जपो अवरे नाम जपावो, आप जपो अवरे नाम जपावो, आप जपो अवरे नाम जपावो, आप जपो आप जपो हर नाम, साजन संत करो एहो काम, आंते आग जपो हर नाम, सिमर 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 सुख पावो, आप जपो अवर नाम जपावो, सिमर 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 सुख पावो, आप जपो अवर नाम जपावो, भगत पाए तरिए संसार, बिन भगती तन होसी छार, भगत पाए तरिए संसार, बिन भगती तन होसी छार, आप जपो अवर नाम जपावो, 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 आप जपो अवर नाम जपावो।
सर्व कल्याण सुख निधि नाम बूढ़त जात पाए विश्राम। सर्व कल्याण सुख निधि नाम बूढ़त जात पाए विश्राम। सकल दुख का होवत नास नानक नाम जपो गुण दास। सकल दुख का होवत नास नानक नाम जपो गुण दास। जपो अवर नाम जपाओ आप जपो अवर नाम जपाओ सुख पाव हो। सिमर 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 सुख पाओ। आप जपो और नाम जपाओ। आप जपो और नाम जपाओ। बाणी राही ए ज्ञान दे रहे ने और अगे जाके आप जी सरवण करोगे इस गुण नूं साहिब ने कितना सरमोर बोले ये कितना सरमोर गुण है और जिदे कोल ए शुभ गुण होएगा साहिब कहिंदे उस परमेश्वर दी सदा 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 ले रहमत उहदी झोली च पैंदियां रहणगियां। इन्ना सिरमोर गुण है। बाणी राही सतगुर सानू इह ज्ञान दे रहे कहिंदे पहले आप जपो। आप जप आप नाम नूं दृढ़ कर। आप पैरां दे भजन दे उपर कहते बस फिर इतने रुक ना जाई फिर अगे जपान लई तुर पई। आप सतना जपान लई तुर पई। महाराज ने सिखी नूं कुजे दे विच बंद नहीं कीता। कुजे दे विच बंद नहीं कीता। सिखी एक खुशबू है। नाम एक खुशबू है। परमेश्वर का नाम एक खुशबू है। ਇਹ ਚਾਰੋਂ ਪਾਸੇ ਫੈਲਣਾ ਚਾਹੀਦਾ ਹੈ। ਸਤਨਾਮ ਫੈਲਣਾ ਚਾਹੀਦਾ। ਇਹੀ ਤਾਂ ਕਾਰਨ ਸੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮੰਜੀਆਂ ਥਾਪੀਆਂ। ਮੰਜੀਆਂ ਥਾਪਣ ਦਾ ਕੀ ਮਤਲਬ ਹੋਇਆ? ਜਿਸ ਸਿੱਖ ਦੇ ਉੱਪਰ ਗੁਰੂ ਦੀ ਰਹਿਮਤ ਹੋ ਜਾਂਦੀ ਸੀ, ਜਿਹੜਾ ਸਿੱਖ ਗੁਰੂ ਨੂੰ ਭਾ ਜਾਂਦਾ ਸੀ ਨਾ, ਭਾ ਜਾਂਦਾ ਸੀ, और जेड़ा बख्शिश का पात्र बन जाता सी, साहब उहदे सिर ते हाथ रख के प्रचार वास्ते भेज देंदे सन। आखो सतनाम। थाप के भेजते सन कि साडे वल्लों प्रचारक है। इन गुरसिखी के प्रचार दे विच वादा करना इनू असी तो रहे हैं। मंजी थाप देंदे सन, एक राइट दे देंदे सन, एक पावर दे देंदे सन कि साडे वल्लों इह तो रहा। और गुरु अमरदास महाराज जी ने खाली नहीं, ये रीत गुरु नानक साहब जी तो लैके सात संगत अगे गुरुआं तक चलती रही, बाजां वाले तक। ज
जेड़ा पुग जांदा सी जिदे ते रहमत हो जांदी सी सतगुरु जी दी, फिर सतगुरु जी उन्हों प्रचारक दौरे ते भेज दिंदे सन, जा हुण तेरी तारण दी ड्यूटी है, हुण तू इत्थे कुजे विच नहीं, हुण तू समुंदर च उतर, ते समुंदर च उतर के जेड़े जेड़े परमेसर तो टुटे ने, परमेसर समुंदर तो टुटे ने, उन्हां नदियां नूं परमेसर समुंदर दे विच आके मिला, समुंद शाह सुल्तान दे विच आके मिला, उन्हों प्रचारक दौरे लई भेज दिंदे सन, जिदे ते विशेष किरपा होंदी सी ना सतगुरु जी दी, विशेष किरपा उन्हों अपनी असीस दे के तोरदे सन कि बेटा हुण तेरा जीवन निखर चुका है, सवारिया गया तेरा जीवन, निखारिया गया तेरा जीवन, हुण तेरे जीवन नूं ही वेख के पता नहीं कितने टुटे जिहड़े औगुणां दे विच डुबे होए ने, तेरे जीवन नूं ही वेख के साहिब कहिंदे मेरे बच्चिया खाली वेख के ही जुड़ जाण गया को सतनाम। आ अज ज्ञान दे रहे ने सानू सतगुरु जी, ध्यान देना, कहिंदे प्यारिओ जीवन का मकसद है भजन करना, नाम जपना, यह सिरमौर कर्म सी, सिरमौर कर्म सब तो पहला कर्म आप जी ने श्रवण किया ही सी, कि सृष्टि से आए तेनू इबादत करन वास्ते भेजे, तेनू इबादत करन वास्ते भेजे, जाके संग ते बिछड़ा ताही के संग लाग, लाग। जिदे संघ तो तू बिछड़ चुका ही ना प्यारे आ, ओदे नाल मिलन दा ए तेनू रस्ता दिता गया मनुखा दे, ते ओदे नाल तू इको तरीके दे नाल मिल सकदा है, जदों ओदी सिफत सलाह करेगा, बस करदा ही चला जा, करदा ही चला जा, करदा ही चला जा, अपनी खुदी नू जिदा जिदा मिटांदा चले जाएगा, अपनी होंद नू जिदा जिदा मिटांदा चला जाएगा, बस खुदा वल वधदा चला जाएगा को सतनाम। सच्ची अकाल ताही साहिब ने इना पंगतियां ते जोर देन दिया के है जी, की कहीं दे आप जपो अवरे नाम जपावो, आप जपो अवरे नाम जपावो, सिंह जी मौज च आके बचन करया करदे सन, कहिंदे जोड़न वर्गा पुन नहीं, उन्हां सिर पुन है कि तू किसी टुटे नूं जोड़ दे, तेरे करके किसी दा अमृत वेला बन जाए, तेरे करके कोई जपजी नाल जुड़ जाए, तेरे करके ओ परमेसर दी इबादत दे विच कोई जुड़ जाए, ओदे रंग दे विच आ जावे आखो सतनाम। ओ परमेसर दा रंग लाल रंग तिसको लगा जिसके, तेरे करके कोई हकीकी इश्क वल जुड़ जावे, हकीकी इश्क एक हुंदा मजाजी इश्क, एक हुंदा हकीकी इश्क, हकीकी इश्क प्रवान है, तेरे करके बस कोई गुरु दे नेड़े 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 होंदिया हुण ऐसी ओदे ते कृपा होगी कि ओ जोड़न वाला बन गया, बस समझ लई ओए तू गुरु नानक दी कृपा लै गया फसाना। आप जपो अवरा नाम जपावो, आप जपो अवरा नाम जपावो, अवरे नाम
ਅਵਰੈ ਨਾਮ ਜਪਾਵ ਅਵਰੇ ਨਾਮ ਜਪਾਵੋ ਆਪ ਜਪੋ ਅਵਰੇ ਨਾਮ ਜਪਾਵੋ ਆਪ ਜਪੋ ਆਪ ਜਪੋ ਆਪ ਜਪੋ ਅਵਰੇ ਨਾਮ ਜਪਾਵੋ ਆਪ ਜਪੋ ਆਪ ਜਪੋ ਆਪ ਜਪੋ ਅਵਰੇ ਨਾਮ ਜਪਾਵੋ ਜਨ ਨਾਨਕ ਤੂੜ ਮੰਗੈ ਇਸ ਗੁਰ ਸਿੱਖ ਕੀ ਜਨ ਨਾਨਕ ਤੂੜ ਮੰਗੈ ਇਸ ਗੁਰ ਸਿੱਖ ਕੀ ਓ ਜਨ ਨਾਨਕ ਤੂੜ ਮੰਗੈ ਇਸ ਗੁਰ ਸਿੱਖ ਕੀ ਜਨ ਨਾਨਕ ਤੂੜ ਮੰਗੈ ਇਸ ਗੁਰ ਸਿੱਖ ਕੀ ਜੋ ਆਪ ਜਪੈ ਅਵਰੈ ਨਾਮ ਜਪਾਵੇ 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 ਓ ਜੋ ਆਪ ਜਪੈ ਅਵਰੈ ਨਾਮ ਜਪਾਵੇ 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 ਕੋਈ ਛੋਟੀ ਬਾਤ ਹੈ ਜੀ ਕੋਈ ਛੋਟੀ ਬਾਤ ਹੈ ਗੁਰੂ ਨਾਨਕ ਉਹਦੀ ਧੂੜ ਲੋਚਣ ਗੁਰੂ ਨਾਨਕ ਗੁਰੂ ਨਾਨਕ ਉਹਦੀ ਧੂੜ ਲੋਚਣ ਛੋਟੀ ਬਾਤ ਜਿਹਦੀ ਧੂੜ ਲੋਚਣ ਤੇ ਉਹਦਾ ਜੀਵਨ ਕੈਸਾ ਹੋਏ ਇਹ ਇੱਕ ਕਰਮ ਦੇ ਕਰਕੇ ਦੇਖ ਲਓ ਖਾਲੀ ਇੱਕ ਕਰਮ ਇਹ ਐਸਾ ਨਿਰਮਲ ਕਰਮ ਜੇ ਇੰਨਾ ਸ਼ੁੱਭ ਕਰਮ ਹੈ ਕਿ ਗੁਰੂ ਨਾਨਕ ਵੀ ਧੂੜ ਬਾਛਦੇ ਪਏ ਨੇ ਗੁਰੂ ਨਾਨਕ ਵੀ ਚਾਹਤ ਰੱਖਦੇ ਨੇ ਕਿ ਮੈਨੂੰ ਉਹਦਾ ਸੰਗ ਸਾਥ ਮਿਲ ਜੇ ਵਾਹ ਹੁਣ ਆਪੇ ਸੋਚ ਲਿਓ ਇਹ ਗੁਣ ਦੇ ਅੰਦਰ ਕਿੰਨੀ ਪਾਵਰ ਹੋਏਗੀ ਪਰ ਇੱਕ ਗੱਲ ਧਿਆਨ ਰੱਖਣਾ ਜਿਸ ਗੁਣ ਨੂੰ ਸਾਹਿਬ ਨੇ ਇੰਨਾ ਮਾਣ ਦੇ ਦਿੱਤਾ ਕਿ ਜਨ ਨਾਨਕ ਧੂੜ ਮੰਗੈ ਤਿਸ ਗੁਰੂ ਸਿੱਖ ਕੀ ਧੂੜ ਮੰਗਦੇ ਜਿਸ ਗੁਣ ਦੇ ਕਰਕੇ ਫਿਰ ਸੌਖਾ ਤਾਂ ਨਹੀਂ ਹੋ ਸਕਦਾ ਉਹ ਗੁਣ ਆ ਤਾਂ ਸਤਨਾਮ ਸੌਖਾ ਨਹੀਂ ਹੋ ਸਕਦਾ ਅਸੀਂ ਤਾਂ ਸੋਚਦੇ ਹਾਂ ਗੱਲ ਹੀ ਕੋਈ ਨਹੀਂ ਗੱਲ ਹੀ ਕੋਈ ਨਹੀਂ ਜਪਾਣਾ ਹੀ ਹੈ ਸਾਹਿਬ ਕਹਿੰਦੇ ਪਹਿਲੇ ਕਮਾ ਜਪਾਣਾ ਤਾਂ ਇੱਕ ਪਾਸੇ ਰਹਿ ਗਿਆ ਪਹਿਲੇ ਕਮਾ ਪਹਿਲੇ ਦ੍ਰਿੜ ਕਰ ਆਪ ਨੂੰ ਦ੍ਰਿੜ ਕਰ ਦ੍ਰਿੜਤਾ ਚ ਲਿਆ ਦ੍ਰਿੜ ਕਰ ਨਾਮ ਨੂੰ ਆਸਰੇ ਥੱਲੇ ਆ ਅਕੀਦੇ ਥੱਲੇ ਆ ਇੰਨਾ ਨਾਮ ਤੇ ਭਰੋਸਾ ਰੱਖ ਜਪਾਣਾ ਤਾਂ ਹਲੇ ਦੂਰ ਹੈ ਜਪਾਣਾ ਤਾਂ ਹਲੇ ਅਗਲੀ ਪੌੜੀ ਹੈ ਸਾਹਿਬ ਕਹਿੰਦੇ ਤਾਂ ਜਪਾਈ ਜਦੋਂ ਤੇਰਾ ਨਾਮ ਤੇ ਇੰਨਾ ਭਰੋਸਾ ਹੈ ਜੋ ਮਰਜ਼ੀ ਹੋ ਜਾਏ ਜੋ ਮਰਜ਼ੀ ਹੋ ਜਾਏ ਤੈਨੂੰ ਇੰਨਾ ਅਕੀਦਾ ਹੋਵੇ ਕਿ ਜਿੱਥੇ ਕਿਤੇ ਮੈਨੂੰ ਲੈ ਛੱਡੇ ਆ ਮੇਰੇ ਸਤਿਗੁਰ ਦਾ ਦਿੱਤਾ ਨਾਮ ਇਹ ਮੇਰੇ ਪਰਮੇਸ਼ਰ ਦਾ ਨਾਮ ਮੇਰਾ ਰਾਖਾ ਹੈ ਮੇਰਾ ਰਖਵਾਲਾ ਹੈ ਸਤਨਾਮ ਅੱਜ ਕੱਲ੍ਹ ਦੇਖਿਆ ਜਾਂਦਾ ਸਤਸੰਗ ਮੈਨੂੰ ਬਖਸ਼ ਦੇਣਾ ਮੈਂ ਇਹ ਗੱਲ ਕਹਿਣ ਲੱਗਾ ਨਾਮ ਜਪਦੇ ਹੁੰਦੇ ਅੰਮ੍ਰਿਤ ਵੇਲਾ ਸੰਭਾਲਦੇ ਹਾਂ ਕਮਾਈਆਂ ਕਰ ਰਹੇ ਹਾਂ ਪਰ ਇੱਕ ਨਾਮ ਨੂੰ ਦ੍ਰਿੜ ਨਹੀਂ ਕੀਤਾ ਇੱਕ ਦ੍ਰਿੜ ਨਹੀਂ ਕੀਤਾ ਦ੍ਰਿੜ ਕੀਤਾ ਧਰੂ ਜੀ ਨੇ ਪ੍ਰਹਿਲਾਦ ਜੀ ਨੇ
ताई साहब ने कहता ना राम जपो जी ऐसे ऐसे जपो, दृढ़ता वाले का जिक्र दस के कहते ने जपो, ऐदा जप ऐदा ऐदा जप। लत मारनी पई सत संगत सब कुछ छड़ना पिया, छड़ दिता एक नाम नहीं छड़िया को सतनाम। कितना ही डर दिता गया जी, कितना ही डर दिता गया प्रहलाद जी, कितना ही डर, कितना अत्याचार किया गया, थिड़के नहीं थिड़के। ध्रुव जी ने एक सवाल किया, किस उद्दम ते राज मिले शत्रु ते सब होवन, शत्रु ते सब होवन मीठा। मां ने यह गल रा भाई कहते बेटा परमेश्वर आराधी है। इन्नी दृढ़ता दे नाल सत्संगत जिस जंगल दे विच इबादत की, जंगली जानवर भी ने कहंदे ना आदमखोर जानवर ने उस जंगल दे विच, पर एक नाम ते विश्वास है, रखेगा मैनू नाम। साहब कहते जपाना तो हले दूर की गल रह गई, पहले अपने आप नू इन्ना पक्का कर, इन्ना भरोसे ते आ कि नाम इन्ना ताकतवर है कि जिथों कितों मैनू छुड़ाएगा को सतनाम। सत श्री अकाल। अज एक नाम जपण वाला होवे, मैं फिर कह रहा मैनू बख्श देना जी, जिहड़ी मैं गल हुण करन लगा। नाम भी जप रहा है, अमृत वेला भी संभाल रहा, भजन भी कर रहा है, कीर्तन भी कर रहा, कीर्तन भी सुन रहा है। जदों कोई थोड़ा जा इनू साध संगत डराउंदा है ना, डराउंदा आ जिहड़ा हुण विशा मैं लैण लगा साध संगत, ये अज दे समय की बहुत लोड़ है, इस विषय की बहुत लोड़ है। जपान तुर पैने आप, सानू हले अकीदा नहीं, पहले आप अकीदा मंगीए। थोड़ा जा किसी ने इनू डरा दिता, मान लो हुण कम बंद हो गया, इहदा ध्यान देना जी, कम बंद हो गया, घर दे विच कोई विपता आ गई, घर दे विच कोई रोग आ गया, हुण किसी ने इनू एक वहम पा दिता, कहिंदे तुहाडे ते बहुत भारी कीता जी, किसी हुण सुणो बड़ा भारी तुहाडे ते कीता, बाहरों भावें जो मर्जी बोलता जावे, अंदरों एक बारी तो थिड़क जाता है, आखो सतनाम, एक बारी थिड़क जाता है, दिखावे ना दिखावे थिड़क जाता है। बस आ अंदरला अडोल होवे, अंदरला अडोल तां रह सकदा जे दृढ़ कीता होए, दृढ़ कीता होएगा। ओए जे पत्थर ते परमेश्वर का नाम लिखिया गया, पत्थर तर गया, जिस नाम का सहारा मैं लिया, मैं ना तरांगा, मेरी जिंद ना तरेगी। इन्ने अकीदे ते बैठ, इन्ने अकीदे सास, इन्ने अकीदे। ताही मेरे साहब कहते जन नानक धूड़ मंगे तिस गुर सिख की, सौखी तो महाराज धूड़ नहीं मंगते किसी की। कैटा शिंगारिया होया गुण के होएगा जो आप जपे अवरै नाम जपावे, किन्ना शिंगारिया होया गुण होएगा जिदे कोल ए गुण है ओदी धूड़ी मेरे गुरु नानक मंगदे। आप जपो अवरै नाम जपावो, आप जपो अवरै नाम जपावो, अवर नाम जपावो, आप जपो अवर नाम जपावो, आप जपो अवर नाम जपावो, आप जपो अवर नाम जपावो, आप त्रिड़े अवर नाम जपावे, आप त्रिड़े अवर नाम जपावे, आप
दृढ़ आप दृढ़ आप दृढ़ अवरे नाम जपा आप दृढ़ आप दृढ़ आप दृढ़ अवरे नाम जपा आप दृढ़ आप दृढ़ आप दृढ़ अवरे नाम जपा आप दृढ़ आप दृढ़ वैष्णो परम गत पावे नानक ओ वैष्णो परम गत पावे। देखो गल खुल गई साहब कहते आप दृढ़ दृढ़ इन्नी दृढ़ता च होवे इन्ना दृढ़ कीता होवे नाम कि नाम को उपर इनू होर कोई शह नजर ना आती हो नाम को उपर होर कोई ताकत नजर ना आती हो। साहब कहते इस अकीदे ते आके फिर जपन वाले पासे तो आप दृढ़ हुण दृढ़ हो गया पक्का हो गया नाम नाम तेरे विच तू नाम दे विच आ गल बन गई। साहब कहिंदे हुण घर लुक के ना बह जाई हुण बेटा दुनिया नू तारन वास्ते तुर पईआं तो सतनाम तेरे पल्ले ओ है जिदे सदका तू तरना ते जिदे सदका तेरे राही तेरे पल्ले नाम जिदे सदका तू तरना ते तेरे राही कईआं ने तरना है तो सतनाम। साहब कहिंदे अकाल नानक ओ वैष्णो परम गत पावे परम गति वल उदी यात्रा वध पैंदी है जेड़ा आप दृढ़ है अवर है नाम जपावे आप जपो अवर नाम जपावे आप जपो अवर नाम जपावे सच जोड़ हो ही सकता जड़ा जुड़िया होएगा जड़ा जुड़िया नहीं हो की जोड़ेगा की जोड़ेगा ते जड़ा जुड़िया नहीं जोड़न वाले पासे तुर पैंदा। साहब कहिंदे और उपदेश है आप ना करे आवत जावत जन्मे मरे डाडी सजा है डाडी सजा जिथे खुशियां देतियां जिन्हें आप जपिया जपाया उन खुशियां ने ते जिन्हें हाले जपिया ही नहीं और तुर पिया सा संगत जपाण लई अपनी टोर बनाण लई कई बारी हुंदा ना जी हाले नवा नवा बंदा ना जुड़िया होंदा समझो गल नवा नवा बंदा जुड़िया होंदा हुण उहदी प्रभता वधणी शुरू हो जांदी प्रभता वधणी शुरू होई रिश्तेदारी विच दोस्ती यारी दे विच कारोबार रिलेशनस दे विच बड़ी उहदी प्रभता वधणी शुरू हो गई। लै जी इह तां अमृत वेले जागदा इहदा भजन करदा ये तो बंदगी कर ले हाले उन्हों पता है कि मैं कितने खड़ा उन्हों पता है हर बंदे दा अंदरला बंदे नू पता होंदा या उदे रब नू पता होंदा वो जिन्ना मर्जी भेख कर लवे पर बंदे नू पता होंदा वो कितने जुड़िया तो सतनाम जुड़िया हो कितने जुड़िया वो पता है उन्हें। सजना ये साहब वल्लों ताकीद है तैनू जे हाले अंदरली ओ खेड नहीं बनी जेड़ी गल तू दूजियां नू कहण लगा और उहदे ते आप पैरा नहीं दे रहे हैं फिर वो खेड ना खेडी भारी पै जाएगी वो खेड़ा खुसा
जे पक्का हो गया ना पक्का, जे गुरु दे अकीदा आ गया, विश्वास आ गया, जीवन तेरा निखरदा जा रहा, सवरदा जा रहा, फिर रुकी ना, फिर तेरा रस्ता रुकण दा नहीं, तुर पे, फिर रुकी ना, फिर रुकेगा ते गुनेगारे, घर च वड़ के बह गया ते गुनेगारे, गुफावां च वड़ के बह गए गुनेगारे, भोरियां च वड़ के बह गए गुनेगारे, फिर निकल, कई टुटे तैनू उड़ीकदे पए ने, कई टुटे तैनू उड़ीक रहे, वो रंग उन्हां ते भी चढ़ा जिहड़ा रंग तेरे ते चढ़िया, को सतनाम आप जपो अवरे नाम जपाओ, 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 साजन बंद सुमित्र, साजन बंद सुमित्र, सुनियो साजन बंद सुमित्र, साजन बंद सुमित्र, साहब कहंदे वो मेरा साजन है, बंद वो मेरा संबंधी है, सुमित्र वो मेरा सच्चा मित्र है, वाह वाह, एटी बख्शिश कर देते, कहंदे साजन बंद सुमित्र, साजन बंद सुमित्र, सोहर नाम हिर दे दे, सोहर नाम हिर दे दे, केंदे जेड़ा हरी दा नाम मेरे हिरदे च टिका दे, जेड़ा मेरा अंतशकरण नाम दे नाल साफ कर दे, जेड़ा मेरा पल्ला नाम दे नाल खंड दे वे, ओहो कहंदे उस मेरा साजन है, वो मेरा संबंधी है, वो मेरा सच्चा मित्र है, और जेड़ा नाम तो दूर लेके जांदा साहब कहंदे वो मेरा मित्र होंदिया भी मेरा मित्र नहीं, मेरा संबंधी होंदिया भी संबंधी नहीं, जे साजन बनिया फिरदा जे वो मेनू नाम नाल नहीं जोड़दा ते कहिंदे वो मेरे लिए साजन ही नहीं, आखो सतनाम, साजन बंद सुमित्र, साजन बंद सुमित्र, सोहर नाम फिर दे दे, सोहर नाम फिर दे दे, हां जी सोहर नाम फिर दे दे, सोहर नाम फिर दे दे, औगण सब मिटाए कै पर उपकार करे, औगण सब मिटाए कै पर उपकार करे, सब मिटाए कर अरे उपकार करे, ओगण सब मिटाए कर पर उपकार करे, सोहर नाम हिर दे दे, सोहर नाम हिर दे दे, सोहर नाम हिर दे दे, अवरे नाम जपाओ,
नाम जपो अवर नाम जपो आप जपो अवर नाम जपो गुरु अमरदास महाराज जी के समय की मिलती भाई फिरिया जी ते भाई कटारा जी ये दुआबे दे रहने वाले सन। भाई फिरिया जी ते भाई कटारा जी इन्हां दे इलाके दे विच सत्संग जोगियां दा बहुत जोर सी, बहुत ज्यादा जोगियों का प्रभाव से ना उस इलाके च कोई जप से ना तप से ना कीर्तन ना कोई पूजा ना कोई आराधना ना कोई सत्संग, बस खाली जंत्रा मंत्रा दे नाल जोड़िया होया से, झूठे कर्म कांडा दे विच इन्हां जोगियों ने उस इलाके नूं फसाया होया कर्मकांडा और ए दोनों गुरु के लाल भाई फिरिया जी ते भाई कटारा जी इन्हां ने गुरु नानक दी सिक्खी ली हुई सी। मन च बड़ा दर्द करदा भी ए कर्म कांड जंत्र मंत्र दा डर दे के होर चीजां दा डर दे के ये जोगियां ने आतंक मचाया है। देखो लवाज धार्मिक कई पा लैंदे ने पर अंदरला हले ठगी दे नाल जुड़िया होया, आखो सतनाम, अंदरला ठगी दे नाल जुड़िया होया। बाबा नानक सिंह जी वचन करदे सन जे ये लवाज पा लिया फिर इस लवाज की जिम्मेवारी तेरे सिर से है, आखो सतनाम, इनू दाग ना लगे, आ धार्मिक चोले नू दाग ना लगे। अज भी बहुतात सात संगत बहुतात जगह से वेख्या जाता है चोले धार्मिक पर अंदर पखंड है, अंदर ठगी है, अंदर कूड़ दे नाल जुड़े ने ते कूड़ दे नाल ही जोड़ दे पए ने। आपो सतनाम, ए भाई फिरिया जी ते भाई कटारा जी सत्संग इन्हां नूं बहुत अंदरों दर्द होना कि ये साडे इलाके दे विच बहुत गलत काम हो रहे, जिथे देखना जोगियां दा ही बोलबाला, कोई नाम नहीं, कोई परमेश्वर दा नाम नहीं, खाली गोरख गोरख ही जपाई जांदे ने। जिहड़ा प्यार नाल जप लवे ठीक, ना प्यार नाल जपे फिर तंत्र मंत्र राही फिर होर चीजां राही धक्के राही उहनूं गोरख गोरख ही जपाई जाणा। आखो सतनाम, इन्ने दुखी हो गए सात संगत, इन्ने दुखी हो गए ये दोनों गुरमुख प्यारे। गोइंदवाल साहब धन गुरु अमरदास महाराज सच्चे पातशाह जी को आए नमस्कार कीती, मन भरिया चरणा दे कोल ही बैठ गए, साहब ने चेहरा पाल लिया, साहब कहण लगे गुरमुखो की होया, चेहरे च उदासी है, की गल हुई? इन्हां दोनों गुरमुखां ने भाई फिरिया जी ते भाई कटारा जी ये कहण लगे साहब एक बड़ा वड्डा दर्द सन कि जितना साडा इलाका है सतगुरु जी ये
नाम तो टुटिया सतसंग तो टुटिया सच्चे परमेश्वर दे रब तो टुटिया उथे खाली करम कांड गोरख गोरख ही गोरख धंधे ही चलते पे ने बहुत लोगों के उपर अत्याचार हो रहे हैं ये जेडे जोगी इन्होंने आतंक मचाया हो गलत कम भी बहुत करते ने सचे पातशाह आ चीजा वेख वेख के मन दुखी होंदा तुहाडे कोलो राह लैण लई आया दसो की करिए आखो सतनाम राह लैण लई आया दसो मालक की करिए करो कोई बख्शिश करो साहब ने वेख्या भई इन्ने कूड़ चे रह के भी सच नाल जुड़े ने आखो सतनाम इन्ने पाखंड चे भी रह के एक सच्चे रब दे नाल जुड़े ने कहन लगे प्यारे हो तुहानू वेख के तुहाडियां गल्लां सुन के तुहाडे विचार सुन के साहब कहिंदे मन बड़ा प्रसन्न हो मन बहुत प्रसन्न होया ए भाई फिरिया ते भाई कटारा ए दोनों सत्संग कीर्तन भी कर लैंदे सन और सोहणे जागीरदार सन चंगी माया सी चंगी इन्हां दी ठुक सी अपने इलाके दे विच चंगी गलबात सी इन्हां दोनों ए सच दे उपाशक सन ते झूठ वेख वेख के सत्संग मन दुखी साहब कहन लगे कहिंदे मैनू बहुत इस चीज की खुशी हुई कि उस झूठ दे केंद्र दे विच तुसी रह के भी उस दलदल दे विच रह के भी उस चिक्कड़ दे विच रह के भी तुसी निर्मल हो आखो सतनाम निर्मल आओ नाल नाल पढ़िए जी किवें सतगुर बोलदे आप जपो अवर नाम जपाओ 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 साहब जी ने इन्हां दी दृढ़ता देखदे आं ध्यान देना इन्हों का भगती भाव वेखद उस इलाके दे विच गुरसिख पंथ के प्रचार लई इन्हां नूं तगड़ा साहब कहिंदे गुरसिख पंथ का जिहड़ा प्रचार है तुहाडा अमृत वेला है तुसी नाम दे नाल रंगे होए हो कीर्तन कर लेंदे हो पूरी श्रद्धा है तुहाडी नाम दे विच तुहानू कोई डर नहीं दे सकता कोई भय नहीं दे सकता तुहानू इन्नी इन्ना तुहाडा अकीदा है नाम दे उत्ते कहिंदे फिर तुहानू गुरसिखी पंथ दे प्रचार वास्ते तुहानू उत्थे भेजदे ओ कहण लगे कहिंदे सतगुरा उन्हां दी ताकत बहुत है उन्हां दी ताकत ओ वस करना जाणदे ने ओ इदां दे टूणे टाणे जंतर मंतर इदां दे ओ वस करना जाणदे ने साहिब कहण लगे कहिंदे जिहड़ा मंत्र तुसी जपदे हो उस मंत्र दे अगे कोई जंतर मंत्र नहीं चल सकदा आखो सतनाम सत श्री अकाल
ਜਿਹੜਾ ਮੰਤਰ ਤੁਸੀਂ ਜਪਦੇ ਹੋ ਧਿਆਨ ਦੇਣਾ। ਕਈ ਕਹਿੰਦੇ ਨੇ ਜੀ ਆਹ ਚੀਜ਼ਾਂ ਹੁੰਦੀਆਂ, ਸੱਚ ਸਤ ਸੰਗਤ ਇਹ ਉਦੋਂ ਵੀ ਚੀਜ਼ਾਂ ਸਨ, ਹੁਣ ਵੀ ਹੈਗੀਆਂ ਨੇ ਤੇ ਗਾਂ ਵੀ ਰਹਿੰਦੀਆਂ ਰਹਿਣਗੀਆਂ, ਇਹ ਤੁਰਿਆ ਰਹੇਗਾ ਕੰਮ, ਪਰ ਇਹ ਉੱਥੇ ਪ੍ਰਭਾਵ ਨਹੀਂ ਪਾ ਸਕਦੀਆਂ ਸਤ ਸੰਗਤ ਜਿੱਥੇ ਨਾਮ ਹੈ। ਆਖੋ ਸਤਨਾਮ, ਜਿੱਥੇ ਭਜਨ ਹੈ, ਜਿੱਥੇ ਪਰਮੇਸ਼ਵਰ ਦਾ ਨਾਮ ਹੈ, ਜਿੱਥੇ ਆਰਾਧਨਾ ਹੈ, ਜਿੱਥੇ ਉਹ ਸਾਈ ਦੇ ਨਾਮ ਦੇ ਨਾਲ ਕੋਈ ਗੰਢਿਆ ਹੋਇਆ, ਇਹ ਉੱਥੇ ਇਹ ਚੀਜ਼ਾਂ ਪ੍ਰਭਾਵ ਨਹੀਂ ਪਾ ਸਕਦੀਆਂ। ਮੈਨੂੰ ਅੱਜ ਵੀ ਯਾਦ ਹੈ ਸਤਸੰਗ ਸਾਡੇ ਰਿਸ਼ਤੇਦਾਰ, ਸਾਡੇ ਰਿਸ਼ਤੇ ਚੋਂ ਮਾਮੀ ਜੀ ਲੱਗਦੇ ਸਨ, ਉਹਨਾਂ ਨੇ ਪਹਿਰਾ ਲਾਈ ਰੱਖਣ ਆਪਣੇ ਘਰ ਦੇ ਵਿੱਚ, ਕਦੇ 250 ਪਾਠ ਜਪਜੀ ਸਾਹਿਬ ਉਹ ਸੰਪੂਰਨ ਹੋਵੇ, 51 ਪਾਠ ਸੁਖਮਨੀ ਸਾਹਿਬ ਦੇ ਉਹ ਸੰਪੂਰਨ ਹੋਣ, ਫਿਰ ਕਦੇ ਚੁਬਈ ਸਾਹਿਬ ਦੇ ਉਹ ਸੰਪੂਰਨ ਹੋਣ, ਫਿਰ ਜਪਜੀ ਸਾਹਿਬ, ਇੱਦਾਂ ਤੁਰਿਆ ਹੀ ਰਹਿੰਦਾ ਸੀ ਕੰਮ। ਘਰ ਦੇ ਵਿੱਚ ਬਾਣੀ ਦੀ ਗੂੰਜ ਉੱਠਦੀ ਰਹਿੰਦੀ ਸੀ, ਬੜੇ ਧਿਆਨ ਨਾਲ ਸੁਣਿਆ, ਉੱਠਦੀ ਰਹਿੰਦੀ। ਇੱਕ ਦਿਨ ਪਾਠ ਕਰਦਿਆਂ ਕਰਦਿਆਂ, ਮੈਂ ਗੁਰੂ ਦੀ ਹਜ਼ੂਰੀ ਦੱਸਣ ਲੱਗਾ, ਪਾਠ ਕਰਦਿਆਂ ਕਰਦਿਆਂ ਬੈੱਡ ਸਾਫ਼ ਕਰਨ ਲੱਗੇ, ਬੈੱਡ ਦੀ ਢੋ ਸੀ ਢੋ, ਉਹ ਢੋ ਸਾਫ਼ ਕਰਦਿਆਂ ਕਰਦਿਆਂ ਸਤਸੰਗ ਕੁਦਰਤੀ ਉਹਨਾਂ ਦੀ ਨਿਗਾਹ ਪਈ, ਇੱਕ ਐਡੀ ਜਿਹੀ ਪੂੜੀ, ਐਡੀ ਜਿਹੀ ਪੂੜੀ ਉਹ ਕੋਨੇ 'ਚ ਪਈ ਹੋਈ ਸੀ, ਕੋਨੇ 'ਚ। ਉਸ ਪੂੜੀ ਦੇ ਵਿੱਚ ਕੋਈ ਤਵੀਤ ਅਤੇ ਕੋਈ ਹੋਰ ਵੀ ਚੀਜ਼ਾਂ ਨਾਲ, ਹੁਣ ਜਿਹਦੇ ਘਰੋਂ ਆਹ ਚੀਜ਼ਾਂ ਨਿਕਲਣ ਬੰਦਾ ਇੱਕ ਵਾਰੀ ਤਾਂ ਕੰਬ ਜਾਂਦਾ, ਆਹ ਚੀਜ਼ਾਂ ਜਿਹਦੇ ਘਰੋਂ ਨਿਕਲਣ ਹੈਰਾਨ ਹੋ ਜਾਂਦਾ, ਬਈ ਇਹ ਕੀ ਚੀਜ਼, ਕੌਣ ਰੱਖ ਕੇ ਆ, ਕਿੱਦਾਂ, ਬੜੇ ਸਵਾਲ ਇੱਦਾਂ ਦੇ ਉੱਠਦੇ ਨੇ, ਕੀ ਹੋਏਗਾ ਹੁਣ। ਮੈਂ ਗੁਰੂ ਦੀ ਹਜ਼ੂਰੀ ਦੱਸਣ, ਕਾਫੀ ਪੁਰਾਣੀ ਗੱਲ, ਬਹੁਤ ਪੁਰਾਣੀ ਗੱਲ, ਉਹਨਾਂ ਨੂੰ ਚੜ੍ਹਾਈ ਕੀਤਿਆਂ ਵੀ ਬੜੇ ਸਾਲ ਹੋ ਚੁੱਕੇ ਨੇ ਮਾਮੀ ਜੀ। ਉਹ ਦਾਸ ਦੇ ਕੋਲ ਉਹ ਸ਼ਹਿ ਲੈ ਕੇ ਆ, ਮੈਨੂੰ ਕਹਿੰਦੇ ਤੁਹਾਡੇ ਨਾਲ ਮਿਲਣਾ, ਤੁਹਾਨੂੰ ਮਿਲਣਾ, ਆ ਗਏ ਘਰ। ਉਹ ਚੀਜ਼ ਇੱਦਾਂ ਹੀ ਚੁੱਕੀ ਸਾਧ ਸੰਗਤ ਕੱਪੜੇ 'ਚ ਬੰਨ ਕੇ ਲਿਆਏ, ਦਾਸ ਦੇ ਅੱਗੇ ਰੱਖਤੀ, ਕਹਿੰਦੇ ਆਹ ਚੀਜ਼ਾਂ ਨਿਕਲੀਆਂ ਘਰ, ਆਹ ਚੀਜ਼ਾਂ ਨਿਕਲੀਆਂ ਅਤੇ ਹੁਣ ਦੱਸੋ ਕੀ ਕਰਨਾ। ਕਹਿੰਦੇ ਜੀ ਪਤਾ ਨਹੀਂ ਕਿੰਨੇ ਕੀਤਾ, ਕਿੰਨੇ ਕਿਵੇਂ, ਕਿੱਦਾਂ, ਕੀ ਨੁਕਸਾਨ ਹੋਏਗਾ ਸਾਡਾ, ਕੀ ਹੋਏ। ਮੈਂ ਕਿਹਾ ਮਾਮੀ ਜੀ ਕੱਖ ਨਹੀਂ ਹੁੰਦਾ ਤੁਹਾਡਾ, ਆਖੋ ਸਤਨਾਮ, ਕੱਖ ਨਹੀਂ ਹੁੰਦਾ, ਪਤਾ ਨਹੀਂ ਚੀਜ਼ ਕਦੋਂ ਦੀ ਪਈ ਕਦੋਂ ਦੀ ਨਹੀਂ, ਕੀ ਤੁਹਾਡਾ ਵਿਗੜ ਗਿਆ, ਇੰਨਾ ਪਹਿਰਾ ਤੁਹਾਡੇ ਨਾਮ ਦਾ ਬਾਣੀ ਦਾ ਤੁਹਾਡੇ ਘਰ ਚੱਲਦਾ, ਅਗਰ ਕੋਈ ਚੀਜ਼ ਹੈ ਵੀ ਹੈ ਤਾਂ ਤੁਹਾਡੇ 'ਤੇ ਪ੍ਰਭਾਵ ਨਹੀਂ ਪਾ ਸਕੀ, ਆਖੋ ਸਤਨਾਮ, ਪ੍ਰਭਾਵ ਨਹੀਂ ਪਾ ਸਕੀ। ਮੈਂ ਕਿਹਾ ਹੁਣ ਇਹਨੂੰ ਇੱਕ ਕੰਮ ਕਰੋ, ਭਾਵੇਂ ਇਹ ਕੁਝ ਵੀ ਹੈ, ਹੈ ਸਤਸੰਗਤ ਇੱਕ ਇਲਮ ਹੁੰਦੀ, ਇੱਕ ਵਿਦਿਆ ਹੁੰਦੀ, ਮੈਂ ਕਿਹਾ ਇਹਨੂੰ ਰੱਖ ਕੇ ਸਾਹਮਣੇ ਸੁਖਮਨੀ ਸਾਹਿਬ ਦਾ ਪਾਠ ਕਰਕੇ ਅਰਦਾਸ ਕਰਨੀ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ, ਸੱਚੇ ਪਾਤਸ਼ਾਹ ਆਹ ਚੀਜ਼ਾਂ ਇਧਰੋਂ ਮਿਲੀਆਂ, ਆਪ ਜੀ ਨੇ ਆਪਣੀਆਂ ਮਿਹਰਾਂ ਰੱਖਣੀਆਂ, ਅਤੇ ਇਹਨੂੰ ਇੱਦਾਂ ਹੀ ਚੁੱਕ ਕੇ ਜਾ ਕੇ ਨਹਿਰ ਦੇ ਵਿੱਚ ਜਲ ਪ੍ਰਵਾਹ ਕਰ ਦੇਣਾ, ਨਹਿਰ ਦੇ ਵਿੱਚ ਜਲ ਪ੍ਰਵਾਹ ਕਰਕੇ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਬੇਨਤੀ ਲਾ ਦੇਣੀ, ਸੱਚੇ ਪਾਤਸ਼ਾਹ ਆਹ ਚੀਜ਼ਾਂ ਨਿਕਲੀਆਂ, ਇੱਕ ਸੁਖਮਨੀ ਦਾ ਪਾਠ ਤੁਹਾਡੇ ਬਖਸ਼ਿਸ਼ ਸਦਕਾ ਹਾਜ਼ਰੀ ਲਾਈ ਹੈ, ਆਪ ਜੀ ਨੇ ਵਾਲ ਲਾਈ ਰੱਖਣੀ, ਆਖੋ ਸਤਨਾਮ। ਸਾਧ ਸੰਗਤ ਉਹ ਦਿਨ ਗਿਆ, ਅੱਜ ਦਾ ਦਿਨ ਆ ਗਿਆ, ਕੋਈ ਖਰਾਬੀ ਕੋਈ ਕੁਝ, ਉਹ ਚੀਜ਼ ਘਰ 'ਚ ਸੀ, ਹੁਣ ਕੋਈ ਚੰਗੇ ਵਾਸਤੇ ਤਾਂ ਕਿਸੇ ਨੇ ਰੱਖੀ ਨਹੀਂ ਹੋਣੀ, ਧਿਆਨ ਦੇਣਾ, ਕੋਈ ਚੰਗੇ ਵਾਸਤੇ ਤਾਂ ਰੱਖੀ ਨਹੀਂ ਹੋਣੀ, ਮਾੜੇ ਵਾਸਤੇ ਹੀ ਰੱਖੀ। ਜਦੋਂ ਤੱਕ ਉਹ ਚੀਜ਼ ਸੀ ਉਦੋਂ ਵੀ ਕੁਝ ਨਹੀਂ ਹੋਇਆ, ਉਹ ਚੀਜ਼ ਜਾਣ ਤੋਂ ਬਾਅਦ ਵੀ ਸਤਸੰਗਤ ਕੁਝ ਨਹੀਂ ਹੋਇਆ। ਉਹ ਜਿੱਥੇ ਵਾਹਿਗੁਰੂ ਜੀ ਦਾ ਨਾਮ ਹੈ, ਜਿੱਥੇ ਗੁਰਬਾਣੀ ਹੈ, ਸਤਿਗੁਰੂ ਜੀ ਦੀ ਬਾਣੀ ਹੈ, ਉੱਥੇ ਇਹ ਤੰਤਰ ਮੰਤਰ ਚੱਲ ਹੀ ਨਹੀਂ ਸਕਦੇ। ਆਪੋ ਸਤਨਾਮ, ਇਹ ਭਾਈ ਫਿਰਿਆ ਜੀ ਤੇ ਭਾਈ ਕਟਾਰਾ ਜੀ, ਇਹਨਾਂ ਦੋਨਾਂ ਨੂੰ ਸਾਹਿਬ ਨੇ ਤਿਆਰ ਕੀਤਾ,
ਤੇ ਕਹਿਣ ਲੱਗੇ ਕਹਿੰਦੇ ਮਹਾਰਾਜ ਉਹ ਬੜਾ ਕੁਝ ਵਸ ਕਰਨਾ ਜਾਣਦੇ ਨੇ, ਬੜਾ ਤੰਤਰ ਮੰਤਰ ਦਾ ਉਹਨਾਂ ਕੋਲ ਇਸ ਚੀਜ਼ ਦੀ ਵਿਦਿਆ ਹੈ ਜੋਗੀਆਂ ਕੋਲ। ਸਾਹਿਬ ਕਹਿੰਦੇ ਜਿਹੜੀ ਬਖਸ਼ਿਸ਼ ਤੁਹਾਨੂੰ ਦੇ ਕੇ ਭੇਜ ਰਹੇ ਹਾਂ ਉਸ ਬਖਸ਼ਿਸ਼ ਦੇ ਅੱਗੇ ਕੋਈ ਤੰਤਰ ਕੋਈ ਮੰਤਰ ਨਹੀਂ ਚੱਲੇਗਾ। ਕੋ ਸਤਨਾਮ ਵਾਹਿਗੁਰੂ ਮੰਤਰ ਦਾ ਜਾਪ ਰਸਮਾਂ ਤੇ ਰੱਖਣਾ, ਗੁਰਬਾਣੀ ਆਪਣੇ ਕੋਲ ਰੱਖਣਾ। ਕਹਿੰਦੇ ਸਤਿਗੁਰੂ ਤੁਹਾਡੀ ਕਿਰਪਾ ਦੇ ਨਾਲ ਤੁਹਾਡੀ ਬਖਸ਼ਿਸ਼ ਦੇ ਨਾਲ ਗੁਰਬਾਣੀ ਦਾ ਹੀ ਸਹਾਰਾ ਹੈ। ਕਹਿੰਦੇ ਬਸ ਤੁਹਾਡੇ ਨੇੜੇ ਤੇੜੇ ਵੀ ਕੋਈ ਨਹੀਂ ਢੁੱਕ ਸਕਦਾ। ਸਾਹਿਬ ਕਹਿਣ ਲੱਗੇ ਕਹਿੰਦੇ ਤੁਹਾਨੂੰ ਐਸੀ ਬਖਸ਼ਿਸ਼ ਦਿੱਤੀ ਹੈ ਕਿ ਤੁਸੀਂ ਅਗਰ ਜ਼ਬਾਨ ਤੋਂ ਕੁਝ ਬੋਲ ਦਿਓਗੇ ਜਾਂ ਕਲਪਨਾ ਵੀ ਕਰ ਲਓਗੇ ਤੇ ਇਹ ਜੰਤਰ ਮੰਤਰ ਤੁਹਾਡੇ ਅੱਗੇ ਚੱਲ ਨਹੀਂ ਸਕਣਗੇ। ਚੱਲਦੇ ਨਾ ਚੱਲ ਨਹੀਂ ਸਕਣਗੇ, ਜਾਓ ਪ੍ਰਚਾਰ। ਹੁਣ ਤੁਹਾਡਾ ਬੀੜਾ ਹੈ ਕਿ ਜਿਹੜੇ ਭੂਲੇ ਭਟਕੇ ਇਸ ਮਾਰਗ ਤੋਂ ਨਾਮ ਤੋਂ ਟੁੱਟੇ ਹੋਏ ਭਜਨ ਤੋਂ ਟੁੱਟੇ ਹੋਏ ਜਾਓ ਨਾਮ ਨਾਲ ਜੋੜੋ। ਆਖੋ ਸਤਨਾਮ। ਸੰਗਤ ਜੀ ਇਹ ਬੜੀ ਔਖੀ ਘਾਟੀ ਜੀ, ਬੜੀ ਔਖੀ ਘਾਟੀ। ਸਾਹਿਬ ਕਹਿੰਦੇ ਬੇਟਾ ਇਹ ਜੰਤਰ ਮੰਤਰ ਕਮਜ਼ੋਰ ਮਨਾਂ ਤੇ ਚੱਲਦਾ ਹੈ, ਜਾਓ ਇਹ ਮੱਠਾਂ ਦੇ ਟਾਕਰੇ ਲਈ ਧਰਮਸਾਲ ਬਣਾਓ। ਸੁਣਿਓ ਸਾਹਿਬ ਕਹਿੰਦੇ ਜਾਓ ਇਹ ਮੱਠਾਂ ਦੇ ਟਾਕਰੇ ਲਈ ਧਰਮਸਾਲ ਬਣਾਓ। ਉਸ ਧਰਮਸਾਲ ਦੇ ਵਿੱਚ ਕੀਰਤਨ ਹੋਵੇ, ਬਾਣੀ ਪੜੀ ਜਾਵੇ, ਸਿਮਰਨ ਹੋਵੇ, ਇਬਾਦਤ ਹੋਵੇ। ਕਹਿੰਦੇ ਕੋਈ ਕੁਛ ਨਹੀਂ ਤੁਹਾਡਾ ਵਿਗਾੜ ਸਕਦਾ, ਕੋਈ ਕੁਝ ਨਹੀਂ। ਨਾਮ ਜਪੋ ਅਵਰ ਨਾਮ ਜਪਾਓ, ਆਪ ਜਪੋ ਅਵਰ ਨਾਮ ਜਪਾਓ, ਆਪ ਜਪੋ ਅਵਰ ਨਾਮ ਜਪਾਓ, ਆਪ ਜਪੋ ਅਵਰ ਨਾਮ ਜਪਾਓ। ਬੋਲੋ ਆਪ ਜਪੋ ਅਵਰ ਨਾਮ ਜਪਾਓ, ਆਪ ਜਪੋ ਅਵਰ ਨਾਮ ਜਪਾਓ, ਆਪ ਜਪੋ ਅਵਰ ਨਾਮ ਜਪਾਓ, ਆਪ ਜਪੋ ਅਵਰ ਨਾਮ ਜਪਾਓ। ਸਾਹਿਬ ਕਹਿਣ ਲੱਗੇ ਇਹ ਜੰਤਰ ਮੰਤਰ ਦਾ ਅਸਰ ਕਮਜ਼ੋਰ ਮਨਾਂ 'ਤੇ ਚੱਲਦਾ ਹੈ। ਕਹਿੰਦੇ ਮੇਰੇ ਬੱਚਿਓ ਜਾਓ ਉਹ ਮੱਠਾਂ ਦੇ ਟਾਕਰੇ 'ਤੇ ਧਰਮਸਾਲ ਬਣਾਓ। ਸੁਣਿਓ ਸੰਗਤ, ਧਰਮਸਾਲ ਬਣਾਓ। ਉਸ ਧਰਮਸਾਲ ਦੇ ਵਿੱਚ ਬਾਣੀ ਪੜ੍ਹੋ, ਭਜਨ ਕਰੋ, ਕੀਰਤਨ ਕਰਕੇ ਸੰਗਤਾਂ ਨਾਲ ਜੋੜੋ। ਜਿੱਦਾਂ ਜਿੱਦਾਂ ਜੋੜੀ ਜਾਓਗੇ ਇਹਨਾਂ ਜੋਗੀਆਂ ਦਾ ਪ੍ਰਭਾਵ ਘਟਦਾ ਜਾਏਗਾ। ਆਖੋ ਸਤਨਾਮ, ਜੋਗੀਆਂ ਦਾ ਪ੍ਰਭਾਵ ਘਟਦਾ ਜਾ। ਇੰਨਾ ਬਲ ਮਿਲ ਗਿਆ ਇਹਨਾਂ ਗੁਰਮੁਖਾਂ ਨੂੰ, ਇੰਨਾ ਬਲ ਮਿਲ ਗਿਆ ਸੱਸ। ਇਹ ਦੋਨੋਂ ਗੁਰੂ ਕੇ ਲਾਲ ਕੀਰਤਨ ਤਾਂ ਕਰ ਲੈਂਦੇ ਸਨ, ਆਏ ਔਰ ਕਮਾਲ ਕਰਤੀ ਸੱਸ। ਇੰਨੀ ਸੁਰਤ ਇਹਨਾਂ ਦੇ ਅੰਦਰ, ਇੰਨੀ ਸੁਰਤ। ਇਹ ਸੁਰਤ ਕਿੱਥੋਂ ਆਉਂਦੀ ਹੈ? ਜਦੋਂ ਇਹ ਆਭਾਸ ਹੋ ਜਾਏ ਕਿ ਗੁਰ ਮੇਰੇ ਸੰਗ ਸਦਾ ਹੈ, ਗੁਰ ਮੇਰੇ ਸੰਗ ਸਦਾ ਹੈ, ਜਦੋਂ ਨਾਮ ਦੇ ਉੱਪਰ ਪਹਿਰਾ ਹੋਵੇ, ਭਜਨ ਦੇ ਉੱਪਰ ਪਹਿਰਾ, ਫਿਰ ਇੰਨੀ ਜ਼ੁਰਤ ਆਉਂਦੀ। ਤੇ ਆਉਂਦਿਆਂ ਸਾਰ ਸਭ ਤੋਂ ਪਹਿਲਾ ਕੰਮ ਇਹਨਾਂ ਨੇ ਕੀ ਕੀਤਾ? ਸਾਧ ਸੰਗਤ ਇਹ ਜ਼ੁਰਤ ਵਾਲੇ ਪ੍ਰਚਾਰਕਾਂ ਨੇ ਸਭ ਤੋਂ ਪਹਿਲਾਂ ਆ ਕੇ ਹੱਲਾ ਬੋਲਿਆ। ਜਿਹੜੇ ਜੋਗੀਆਂ ਦਾ ਸਭ ਤੋਂ ਵੱਡਾ ਮੱਠ ਸੀ, ਸਭ ਤੋਂ ਵੱਡਾ ਮੱਠ, ਉੱਥੇ ਆ ਕੇ ਹੱਲਾ ਬੋਲਿਆ। ਉੱਥੇ ਆ ਸਿੱਧਾ ਹੀ ਜਿਹੜਾ ਵੱਡਾ ਮੱਠ ਸੀ ਇਹਨਾਂ ਦਾ, ਇਹ ਮੱਠ ਐਸਾ ਸੀ ਜਿੱਥੇ ਨਾ ਕੋਈ ਜਪ, ਨਾ ਕੋਈ ਤਪ, ਨਾ ਕੋਈ ਪੂਜਾ, ਨਾ ਇੱਥੇ ਕੋਈ ਯਾਤਰੀਆਂ ਵਾਸਤੇ ਠਹਿਰਨ ਦਾ ਪ੍ਰਬੰਧ। ਇਹ ਮੱਠ ਜਿਹੜਾ ਸੀ ਇਹ ਕੁਕਰਮ ਦਾ ਅੱਡਾ ਬਣਿਆ ਹੋਇਆ ਸੀ, ਕੁਕਰਮ ਦਾ ਅੱਡਾ। ਇਹ ਸਭ ਦੇਖਦੇ ਪਏ ਸਨ, ਕੁਕਰਮ ਦਾ ਅੱਡਾ ਬਣਿਆ ਹੋਇਆ ਸੀ।
ਇਹਨਾਂ ਨੇ ਪਹਿਲੇ ਹੱਲੇ ਹੀ ਇਹ ਜੁਰਤ ਵਾਲੇ ਪ੍ਰਚਾਰਕਾਂ ਦੀ ਸਾਧ ਸੰਗਤ ਜੁਰਤ ਦੇਖੋ ਜਾਂਦੀਆਂ ਹੀ ਇਸ ਮੱਠ ਤੇ ਹੱਲਾ ਬੋਲ ਦਿੱਤਾ ਜੋਗੀਆਂ ਨੇ ਬੜਾ ਪ੍ਰਭਾਵ ਪਾਇਆ ਜੀ ਬੜਾ ਪ੍ਰਭਾਵ ਜੰਤਰ ਮੰਤਰ ਤੰਤਰ ਹਰ ਚੀਜ਼ ਦਾ ਪ੍ਰਭਾਵ ਪਾਇਆ ਪਰ ਜਿਹੜਾ ਮੰਤਰ ਇਹਨਾਂ ਦੇ ਕੋਲ ਸੀ ਸਾਧ ਸੰਗਤ ਜਿਹੜਾ ਮੰਤਰ ਇਹਨਾਂ ਦੇ ਕੋਲ ਉਸ ਮੰਤਰ ਦੇ ਅੱਗੇ ਕੋਈ ਮੰਤਰ ਤੰਤਰ ਨਾ ਚੱਲਿਆ ਹੋ ਸਾਧਨਾ ਉਹ ਮੰਤਰ ਪਤਾ ਕਿਹੜਾ ਸੀ ਵਾਹਿਗੁਰੂ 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 ਮੰਤਰ ਦਾ ਸਹਾਰਾ ਲੈ ਕੇ ਤੁਰ ਪਏ ਜੋਗੀਆਂ ਨੇ ਬਹੁਤ ਪ੍ਰਭਾਵ ਪਾਇਆ ਜੀ ਨਹੀਂ ਪ੍ਰਭਾਵ ਚੱਲ ਸਕਿਆ ਭਾਈ ਫਿਰੀਆ ਜੀ ਤੇ ਭਾਈ ਕਟਾਰਾ ਜੀ ਇਹਨਾਂ ਦਾ ਐਸਾ ਪ੍ਰਭਾਵ ਜੋਗੀਆਂ ਤੇ ਪਿਆ ਕਿ ਸਾਧ ਸੰਗਤ ਭੱਜੇ ਜੋਗੀ ਸਾਰੇ ਭੱਜੇ ਮੱਠ ਛੱਡ ਕੇ ਇਹ ਸਾਰੇ ਭੱਜੇ ਤੇ ਇਹਨਾਂ ਗੁਰਮੁਖਾਂ ਨੇ ਕੀ ਕੀਤਾ ਜੀ ਉਹ ਮੱਠ ਢਾ ਕੇ ਸੁਣਿਓ ਮੱਠ ਢਾ ਕੇ ਜਿਹੜਾ ਕੁਕਰਮ ਦਾ ਕੇਂਦਰ ਬਣਿਆ ਹੋਇਆ ਸੀ ਗਲਤ ਕੰਮਾਂ ਦਾ ਕੇਂਦਰ ਬਣਾਇਆ ਹੋਇਆ ਸੀ ਇਹਨਾਂ ਜੋਗੀਆਂ ਨੇ ਇਹਨਾਂ ਨੇ ਧਰਮਸਾਲ ਉਸਾਰੀ ਸੁਣਿਓ ਹੁਣ ਧਰਮਸਾਲ ਉਸਾਰੀ ਰੋਜ਼ ਕੀਰਤਨ ਹੋ ਰਿਹਾ ਇਹ ਕੀਰਤਨ ਕਰ ਰਹੇ ਡਰ ਦੇ ਮਾਰੇ ਹੁਣ ਸੰਗਤ ਆਉਂਦੀ ਨਹੀਂ ਡਰ ਦੇ ਮਾਰੇ ਕਿਉਂਕਿ ਜੋਗੀਆਂ ਦਾ ਪ੍ਰਭਾਵ ਬਹੁਤ ਜ਼ਿਆਦਾ ਸੀ ਇਹਨਾਂ ਨੇ ਦੱਸਿਆ ਕਹਿੰਦੇ ਇਹਨਾਂ ਜੋਗੀਆਂ ਨੇ ਤੁਹਾਨੂੰ ਡਰਾਇਆ ਸੀ ਜੰਤਰ ਮੰਤਰ ਦੇ ਨਾਲ ਸਾਡੇ ਤੇ ਕੀਤਾ ਚੱਲਿਆ ਚੱਲਿਆ ਹੁਣ ਇੱਕ ਨੇ ਦੇਖਿਆ ਕਹਿੰਦੇ ਨਹੀਂ ਚੱਲਿਆ ਦੂਜਾ ਦੇਖਦਾ ਨਹੀਂ ਚੱਲਿਆ ਤੀਜਾ ਦੇਖਦਾ ਨਹੀਂ ਕਹਿੰਦੇ ਖੜੇ ਹਾਂ ਅਸੀਂ ਸਾਡੇ ਕੋਲ ਗੁਰੂ ਅਮਰਦਾਸ ਮਹਾਰਾਜ ਜੀ ਦੀ ਬਖਸ਼ਿਸ਼ ਹੈ ਉਹਨਾਂ ਦਾ ਦਿੱਤਾ ਨਾਮ ਹੈ ਉਹਨਾਂ ਦੀ ਦਿੱਤੀ ਗੁਰਬਾਣੀ ਹੈ ਇਹਦਾ ਸਹਾਰਾ ਅਸੀਂ ਤੱਕਿਆ ਇਹ ਕੁਛ ਵੀ ਕਰ ਲੈਣ ਸਾਡੇ ਤੇ ਕੁਝ ਨਹੀਂ ਹੋ ਸਕਦਾ ਸੁਣਿਓ ਐਡੀ ਜੁਰਤ ਦੇ ਨਾਲ ਸਾਧ ਸੰਗਤ ਇਹ ਪ੍ਰਚਾਰ ਕਰਦੇ ਪਏ ਨੇ ਕਿ ਇਹਨਾਂ ਦੀ ਜੁਰਤ ਵੇਖ ਕੇ ਜਿਨ੍ਹਾਂ ਦੀ ਜੁਰਤ ਖਤਮ ਹੋਈ ਸੀ ਉਹਨਾਂ ਦੇ ਅੰਦਰ ਵੀ ਜੁਰਤ ਪੈਦਾ ਹੋਣੀ ਸ਼ੁਰੂ ਹੋ ਗਈ ਆਪੋ ਸਤਨਾਮ ਉਹਨਾਂ ਦੇ ਅੰਦਰ ਜੁਰਤ ਆਉਣੀ ਹੁਣ ਨਾਮ ਤੇ ਯਕੀਨ ਆਉਣਾ ਸ਼ੁਰੂ ਹੋ ਗਿਆ ਕਿ ਵਾਕਈ ਹਰ ਬੰਦੇ ਨੇ ਸੋਚਿਆ ਵਾਕਈ ਇਹ ਭਜਨ ਕਰਦੇ ਨੇ ਨਿਤਨੇਮ ਕਰਦੇ ਨੇ ਕੀਰਤਨ ਕਰਦੇ ਨੇ ਜੋਗੀਆਂ ਨੇ ਬੜਾ ਜ਼ੋਰ ਲਾਇਆ ਇਹਨਾਂ ਗੱਲ ਬਣੀ ਨੇ ਜਿੱਤ ਗਏ ਹੁਣ ਹੌਲੀ ਹੌਲੀ ਸਾਧ ਸੰਗਤ ਹੌਲੀ ਹੌਲੀ ਦੋ ਚਾਰ ਪੰਜ ਦਸ ਪੰਦਰਾਂ ਵੀਹ ਹੌਲੀ ਹੌਲੀ ਉਹ ਧਰਮਸਾਲ ਸਾਧ ਸੰਗਤ ਭਗਤੀ ਦਾ ਕੇਂਦਰ ਬਣ ਗਿਆ ਆਖੋ ਸਤਨਾਮ ਕਿਤੇ ਉਹ ਜਗ੍ਹਾ ਜਿਹੜੀ ਮੱਠ ਸੀ ਉਹ ਕੁਕਰਮ ਦਾ ਕੇਂਦਰ ਸੀ ਢਾ ਢੂ ਕੇ ਉਹਨੂੰ ਸਾਧ ਸੰਗਤ ਧਰਮਸਾਲ ਬਣਾਈ ਤੇ ਭਗਤੀ ਦੀ ਲਹਿਰ ਤੋੜ ਦਿੱਤੀ ਕੀਰਤਨ ਦੀ ਲਹਿਰ ਤੋੜ ਦਿੱਤੀ ਸਤਸੰਗ ਹੋਣ ਲੱਗਾ ਨਿਤਨੇਮ ਹੋਣ ਲੱਗੇ ਭਜਨ ਹੋਣ ਲੱਗਾ ਹੁਣ ਭਗਤੀ ਦਾ ਉਹ ਕੇਂਦਰ ਬਣ ਗਿਆ ਉਹ ਧਰਮਸਾਲ ਆਖੋ ਸਤਨਾਮ ਇੰਨਾ ਨਾਮ ਦਾ ਉੱਥੇ ਰੰਗਣ ਚੜ੍ਹਨ ਲੱਗਾ ਸੱਸ ਇਹਨਾਂ ਨੇ ਨਾਮ ਦੇ ਨਾਲ ਜੋੜਨਾ ਭਜਨ ਦੇ ਨਾਲ ਜੋੜਨਾ ਅਕੀਦੇ ਦੇ ਨਾਲ ਜੋੜਨਾ ਤੇ ਇਹ ਦਿਖਾਣਾ ਕਿ ਸੱਚ ਇੱਕੋ ਹੀ ਹੈ ਪਰਮੇਸ਼ਰ ਦਾ ਨਾਮ ਬਾਕੀ ਸਭ ਝੂਠ ਹੈ ਆਖੋ ਸਤਨਾਮ ਸੱਚ ਇੱਕੋ ਹੀ ਉਸ ਸੱਚ ਦੇ ਨਾਲ ਜੁੜੋ ਇਹ ਆਪ ਦੇਖੋ ਇੰਨੇ ਜੁੜੇ ਇੰਨੇ ਅਕੀਦੇ ਚ ਸਨ ਕਿ ਕੋਈ ਸ਼ੈ ਇਹਨਾਂ ਨੂੰ ਡੁਲਾ ਨਹੀਂ ਸੀ ਕੋਈ ਸ਼ੈ ਕਈ ਵਾਰੀ ਸਾਧ ਸੰਗਤ ਨਾਮ ਜਪਣ ਵਾਸਤੇ ਤਗੜੇ ਹੁੰਦੇ ਜਦੋਂ ਜਪਾਣ ਲਈ ਤੁਰਦੇ ਆ ਨਾ ਸੱਸ ਬੜੀਆਂ ਅਰਚਨਾ ਆਉਂਦੀਆਂ ਔਕੜਾਂ ਆਉਂਦੀਆਂ ਡੋਲ ਜਾਂਦੇ ਆ ਸਾਹਿਬ ਕਹਿੰਦੇ ਨਾ ਭਾਈ ਜਿਸ ਨਾਮ ਦਾ ਤੂੰ ਸਹਾਰਾ ਲਿਆ ਉਹ ਤਾਂ ਅਡੋਲ ਹੈ ਬਾਣੀ ਪ੍ਰਭ ਕੀ ਸਭ ਕੋ ਬੋਲੇ ਆਪ ਅਡੋਲ ਨਾ ਕਬੂ ਡੋਲੇ ਇਹ ਬਾਣੀ ਆਪ ਅਡੋਲ ਹੈ
ਉਹ ਜਿਹੜਾ ਇਹਦਾ ਸੰਗ ਕਰਦਾ ਸਾਹਿਬ ਕਹਿੰਦੇ ਉਹ ਵੀ ਅਡੋਲ ਹੋ ਜਾਂਦਾ। ਸਿੱਖਾ ਤੂੰ ਕਿਉਂ ਡੋਲਦਾ? ਸਾਹਿਬ ਕਹਿੰਦੇ ਤਗੜੇ ਹੋ ਕੇ ਪ੍ਰਚਾਰ ਕਰ। ਇਹ ਭਾਈ ਫਿਰੀਆ ਜੀ, ਭਾਈ ਕਟਾਰਾ ਜੀ, ਹੁਣ ਦਿਨੋਂ ਦਿਨ ਇਹਨਾਂ ਨੇ ਕਬਰ ਕੱਸੇ ਕਰ ਲਏ। ਹੁਣ ਜੋਗੀ ਚੁੱਪ ਕਰਕੇ ਬੈਠਣ ਵਾਲੇ ਤਾਂ ਉਹਨਾਂ ਨੇ ਲੋਕਾਂ ਦੇ ਵਿੱਚ ਵਰਤਣਾ ਸ਼ੁਰੂ ਕੀਤਾ, ਏਦਾਂ ਹੋ ਜਾਏਗਾ, ਏਦਾਂ ਹੋ ਜਾਏਗਾ। ਹੁਣ ਸਤਸੰਗਤ ਜੋਗੀ ਆਪਣਾ ਜ਼ੋਰ ਲਾਉਂਦੇ ਨੇ, ਭਾਈ ਫਿਰੀਆ ਜੀ, ਭਾਈ ਕਟਾਰਾ ਜੀ ਆਪਣਾ ਜ਼ੋਰ ਲਾਉਂਦੇ, ਪੂਰਾ ਜ਼ੋਰ ਲਾ ਦਿੱਤਾ ਜਪਾਣ ਦੇ ਵਿੱਚ, ਨਾਮ ਦੀ ਤਾਕਤ ਦਿਖਾਉਣ ਦੇ ਵਿੱਚ। ਹੁਣ ਇੰਨੀ ਸੁਰਤ ਦੇ ਨਾਲ ਜਪਾਇਆ ਕਿ ਸਤਸੰਗਤ ਉਹ ਜ਼ੁਰਤ ਜਿਹੜੇ ਦਬੇ ਕੁਚਲੇ ਜਿਹੜੇ ਉਹਨਾਂ ਦੇ ਵੱਸ ਵਿੱਚ ਆਏ ਹੋਏ ਸਨ, ਜੋਗੀਆਂ ਦੇ ਵੱਸ, ਹੁਣ ਉਹਨਾਂ ਦੇ ਇੰਨੀ ਅੰਦਰ ਜ਼ੁਰਤ ਆ ਗਈ ਕਿ ਹੁਣ ਉਹ ਜੋਗੀਆਂ ਦੇ ਅੱਗੇ ਜਵਾਬ ਦਿੰਦੇ, ਕਹਿੰਦੇ ਜਾ ਜੋ ਕਰਨਾ ਹੀ ਕਰ ਲੈ, ਜਦ ਤੱਕ ਸਾਡੇ ਕੋਲ ਸੱਚਾ ਨਾਮ ਹੈ, ਜਦ ਤੱਕ ਅਸੀਂ ਪਰਮੇਸ਼ਰ ਨਾਲ ਜੁੜੇ ਹਾਂ ਕੁਝ ਵੀ ਨਹੀਂ ਹੋ ਸਕਦਾ। ਆਖੋ ਸਤਨਾਮ। ਇਹ ਜਦੋਂ ਐਸੀ ਘਟਨਾਵਾਂ ਭਾਈ ਫਿਰੀਆ ਜੀ, ਭਾਈ ਕਟਾਰਾ ਜੀ ਨੂੰ ਸੁਣਨ ਨੂੰ ਮਿਲਦੀਆਂ, ਇੰਨਾ ਹੋਰ ਦ੍ਰਿੜਤਾ ਦੇ ਨਾਲ ਸਾਧ ਸੰਗਤ ਤਗੜੇ ਹੋ ਜਾਂਦੇ ਤੇ ਪ੍ਰਚਾਰਕ ਦੌੜਾ ਤਗੜਾ ਕਰ ਦਿੰਦੇ, ਸੱਚਿਆ ਪਾਤਸ਼ਾਹ ਤੁਸੀਂ ਸਿਰ ਤੇ ਹੱਥ ਰੱਖਿਆ, ਸਿਰ ਤੇ ਹੱਥ ਰੱਖਿਆ, ਸਾਡੇ ਅੰਦਰ ਐਡੀ ਚੁਰਤ ਦਿੱਤੀ, ਆਪਣੀ ਬਖਸ਼ਿਸ਼ ਦੇ ਖਾਤੇ ਚੋਂ ਐਸੀ ਬਖਸ਼ਿਸ਼ ਕੀਤੀ ਕਿ ਅੱਜ ਉਹ ਪੁੰਨ ਕਮਾ ਰਹੇ ਹਾਂ, ਉਹ ਗੁਣ ਤੇ ਪਹਿਰਾ ਦਿੱਤਾ ਜਿਸ ਗੁਣ ਤੋਂ ਆਪ ਜੀ ਬਲਹਾਰ ਜਾਂਦੇ ਹੋ ਸੱਚੇ ਪਾਤਸ਼ਾਹ, ਸਾਨੂੰ ਜੁੜਨ ਤੇ ਜੋੜਨ ਦੇ ਵਿੱਚ ਤੁਸੀਂ ਲਾ ਦਿੱਤਾ। ਕੀ ਕਹਿੰਦੇ ਸਾਹਿਬ? ਆਪ ਜਪੋ ਅਵਰੇ ਨਾਮ ਜਪੋ, ਆਪ ਜਪੋ ਅਵਰੇ ਨਾਮ ਜਪੋ, ਜਪਾਣ ਦਾ ਪ੍ਰਭਾਵ ਇੰਨਾ ਸੀ, ਜਪਾਣ ਦਾ ਪ੍ਰਭਾਵ ਇੰਨਾ ਸੀ ਸਤਸੰਗਤ। ਹੁਣ ਅਕੀਦਾ ਆਉਣਾ ਸ਼ੁਰੂ ਹੋ ਗਿਆ ਸਾਰਿਆਂ ਦਾ ਕਿ ਨਾਮ ਤੋਂ ਉੱਪਰ, ਬਾਣੀ ਤੋਂ ਉੱਪਰ ਕੋਈ ਸ਼ੈ। ਜਦੋਂ ਇਹ ਇਲਾਕਾ ਸਤਸੰਗਤ ਹੁਣ ਨਾਮ ਨਾਲ ਜੁੜਨਾ ਸ਼ੁਰੂ ਹੋਇਆ, ਇਹਨਾਂ ਨੇ ਅੱਗੇ ਅੱਗੇ ਪ੍ਰਚਾਰਕ ਰੱਖੇ, ਹੁਣ ਤੁਸੀਂ ਜਪਾਓ। ਵੇਖਿਓ, ਸਤਿਗੁਰਾਂ ਨੇ ਇਹਨਾਂ ਨੂੰ ਸ਼ਿੰਗਾਰਿਆ। ਇੱਕ ਪਾਰਸ ਲੋਹੇ ਨੂੰ ਕੰਚਨ ਬਣਾ ਸਕਦਾ ਹੈ, ਧਿਆਨ ਦੇਣਾ ਜੀ, ਪਰ ਮੈਂ ਇੱਕ ਗੱਲ ਕਹਿ ਦਿਆਂ, ਆ ਸਤਿਗੁਰ ਪਾਰਸ ਨੇ ਨਾ, ਸਤਿਗੁਰ ਪਾਰਸ ਮਿਹਰ ਦੇ ਘਰ 'ਚ ਆ ਜਾਣ, ਸਾਡੇ ਵਰਗੇ ਲੋਹੇ 'ਤੇ ਜੇ ਕਿਤੇ ਮਿਹਰ ਕਰ ਦੇਣ ਫਿਰ ਕੰਚਨ ਹੀ ਨਹੀਂ, ਫਿਰ ਸਿੱਧਾ ਗੁਰੂ ਪਾਰਸ ਸਾਡੇ ਵਰਗੇ ਲੋਹੇ ਨੂੰ ਪਾਰਸ ਹੀ ਬਣਾ ਦਿੰਦੇ ਨੇ। ਆਖੋ ਸਤਨਾਮ। ਪਾਰਸ ਸਿੱਖ ਨੂੰ ਪਾਰਸ ਬਣਾ ਦਿੰਦੇ ਨੇ, ਜਾ ਹੁਣ ਤੇਰੇ ਨਾਲ ਜਿਹੜਾ ਛੂ ਜਾਏਗਾ ਉਹ ਕੰਚਨ ਬਣ ਜਾਏਗਾ। ਆਖੋ ਸਤਨਾਮ। ਉਹ ਕੰਚਨ ਕਿ ਐਸੇ ਪਾਰਸ, ਹੁਣ ਦੋਨੋਂ ਭਾਈ ਫਿਰੀਆ ਜੀ, ਭਾਈ ਕਟਾਰਾ ਜੀ, ਇਹ ਦੋਨੋਂ ਐਸੇ ਪਾਰਸ ਬਣ ਗਏ। ਇਹਨਾਂ ਨੇ ਕਈ ਪ੍ਰਚਾਰਕ ਲਾ ਦਿੱਤੇ, ਇੰਨੀ ਜ਼ੁਰਤ, ਇੰਨੀ ਜ਼ੁਰਤ ਇਹਨਾਂ ਦੇ ਅੱਗੋਂ ਜ਼ੁਰਤ ਵਾਲੇ ਪੈਦਾ ਕਰ ਰਹੇ ਨੇ। ਫਿਰ ਇੱਕ ਇੱਕ ਇਲਾਕੇ 'ਚ ਭੇਜ ਰਹੇ ਨੇ, ਜਾਓ ਧਰਮਸਾਲ ਬਣਾਓ, ਮਾਇਆ ਇਹਨਾਂ ਕੋਲ ਬਹੁਤ, ਜਾਓ ਜਿੰਨੀ ਮਾਇਆ ਚਾਹੀਦੀ ਮਾਇਆ ਦੇਵਾਂਗੇ। ਕੋਈ ਲੋੜਵੰਦ ਨੂੰ ਵਸਤਰ ਚਾਹੀਦੇ ਨੇ, ਰਾਸ਼ਨ ਚਾਹੀਦਾ, ਕੋਈ ਚੀਜ਼ ਦੀ ਲੋੜ ਵੰਡੋ, ਨਾਮ ਦੇ ਨਾਲ, ਭਜਨ ਦੇ ਨਾਲ, ਨਿਤਨੇਮ ਦੇ ਨਾਲ ਜੋੜੋ, ਉਸ ਸੱਚੇ ਰੱਬ ਦੇ ਨਾਲ ਜੋੜੋ। ਦੁਨੀਆ ਭਟਕੀ ਹੋਈ, ਇਹਨਾਂ ਨੇ ਅੱਗੋਂ ਸਾਧ ਸੰਗਤ ਕਈ ਜ਼ੁਰਤ ਵਾਲੇ ਪੈਦਾ ਕਰਤੇ, ਜਿੱਥੇ ਜੋਗੀਆਂ ਦਾ ਬੋਲਬਾਲਾ ਸੀ, ਜਿੱਥੇ ਜੰਤਰ ਮੰਤਰ ਤੰਤਰ ਦਾ ਜੋ ਬੋਲਬਾਲਾ ਸੀ, ਜਿੱਥੇ ਉਹ ਵੱਸ ਕਰਕੇ ਲੋਕਾਂ ਦੇ ਅਤਿਆਚਾਰ ਕਰਦੇ, ਹੁਣ ਸਾਰੇ ਪ੍ਰਭਾਵ ਵਾਹਿਗੁਰੂ ਮੰਤਰ ਦੇ ਅੱਗੇ ਫਿੱਕੇ ਪੈਣੇ ਸ਼ੁਰੂ ਹੋ ਗਏ। ਆਖੋ ਸਤਨਾਮ। ਹੁਣ ਗੁਰਬਾਣੀ ਦਾ ਪ੍ਰਭਾਵ ਵੱਧਦਾ ਵੱਧਦਾ ਵੱਧਦਾ, ਇਲਾਕੇ ਦਰ ਇਲਾਕਾ, ਇਲਾਕੇ ਦਰ ਇਲਾਕਾ, ਇਲਾਕੇ ਦਰ ਇਲਾਕੇ ਦੇ ਵਿੱਚ ਨਾਮ ਦੀ ਮਹਿਮਾ ਗੂੰਜ ਰਹੀ ਹੈ, ਗੂੰਜ ਰਹੀ। ਐਸਾ ਇੱਕ ਸਮਾਂ ਆਇਆ ਇਹਨਾਂ ਨੇ ਦਰਸ਼ਨ ਕਰਨ ਲਈ ਆਉਣਾ ਸੀ ਗੁਰੂ ਅਮਰਦਾਸ ਮਹਾਰਾਜ, ਤੇ ਜਦੋਂ ਗੁਰੂ ਅਮਰਦਾਸ ਮਹਾਰਾਜ ਕੋਲ ਗੋਇੰਦਵਾਲ ਸਾਹਿਬ ਆਉਣਾ, ਜਿਹਨੂੰ ਪਤਾ ਲੱਗੇ ਕਿ ਇਹ ਇਹਨਾਂ ਨੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਜਾਣੇ, ਸਾਰੇ ਕਹਿਣ ਲੱਗੇ ਭਾਈ ਫਿਰੀਆ ਜੀ,
भाई कटारा जी जिथों तुसी निवाजे हो जिन्हां ने तुहाडे ते रहमतां कीतियां सानू भी उन्हां दे चरणां दी शो उन्हां दी असीस लै दे वाखो सतनाम सानू भी दर्शन करा दे। भाई फिरिया जी कटारा जी कहण लगे चलो भाई चलो सारिआं नूं सत्संग इलाके नूं लै के उत्थे पहुंचे। जदों मेरे गुरदेव नूं पता लगा गुरु अमरदास महाराज नूं अगे हो के सत्संग अगे हो के साहिब आए ते दोनों नूं गलवकड़ी नाल ला के प्यार कीता कहिंदे मेरे बच्चिओ धन धन तुसी तुहाडे अंदर नाम वरतिआ ਉਹ ਨਾਮ ਤੁਹਾਡੇ ਰਾਹੀਂ ਅੱਜ ਇਹਨਾਂ ਸਾਰਿਆਂ ਦੇ ਵਿੱਚ ਵਰਤਦਾ ਪਿਆ ਕੋ ਸਤਨਾਮ ਜਨ ਨਾਨਕ ਸੱਚੀ ਅਕਾਲ ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ ਜੋ ਆਪ ਜਪੈ ਸਾਹਿਬ ਨੇ ਦੋਨਾਂ ਨੂੰ ਸੀਨੇ ਨਾਲ ਲਾਇਆ ਕਾਲਜੇ ਨਾਲ ਲਾਇਆ ਕਹਿੰਦੇ ਧੰਨ ਨੀਵੀਆਂ ਅੱਖਾਂ ਕਰਕੇ ਭਾਈ ਫਿਰੀਆ ਜੀ ਭਾਈ ਕਟਾਰਾ ਜੀ ਕਹਿਣ ਲੱਗੇ ਸੱਚੇ ਪਾਤਸ਼ਾਹ ਜਿਤਨੇ ਖੜੇ ਨੇ ਦੀਖਿਆ ਮੰਗਦੇ ਨੇ ਤੁਹਾਡੇ ਕੋਲੋਂ ਤੇਰੇ ਸਿੱਖ ਬਣਨਾ ਚਾਹੁੰਦੇ ਨੇ ਆਖੋ ਸਤਨਾਮ ਸੱਚੇ ਪਾਤਸ਼ਾਹ ਕਰ ਕਿਰਪਾ ਕਰ ਕਿਰਪਾ। ਇਹ ਪਹਿਲੇ ਜੋਗੀਆਂ ਦੇ ਚੁੰਗਲ 'ਚ ਫਸ ਕੇ ਉਹਨਾਂ ਦੇ ਸਿੱਖ ਸਨ ਹੁਣ ਸੱਚੇ ਪਾਤਸ਼ਾਹ ਸੱਚੇ ਨਾਮ ਦੇ ਨਾਲ ਜੁੜ ਕੇ ਇਹਨਾਂ ਨੂੰ ਪਤਾ ਲੱਗ ਗਿਆ ਨਾਮ ਦੀ ਮਹਿਮਾ ਭਜਨ ਦੀ ਮਹਿਮਾ ਗੁਰਬਾਣੀ ਦੀ ਮਹਿਮਾ ਸੱਚੇ ਪਾਤਸ਼ਾਹ। ਹੁਣ ਇਹ ਆਪ ਪਿਆਸੇ ਆਏ ਨੇ ਕਿ ਸਾਨੂੰ ਸੱਚੇ ਪਾਤਸ਼ਾਹ ਆਪਣਾ ਸਿੱਖ ਬਣਾ ਲਓ। ਪੂਰੇ ਇਲਾਕੇ ਨੂੰ ਇਹਨਾਂ ਦੇ ਸਦਕਾ ਸਾਹਿਬ ਨੇ ਸਾਧ ਸੰਗਤ ਸਿੱਖੀ ਦਿੱਤੀ। ਉਹਨਾਂ ਇਲਾਕਿਆਂ ਵਿੱਚ ਫਿਰ ਸਿੱਖੀ ਦਾ ਪ੍ਰਚਾਰ ਇਹਨਾਂ ਦੋਨਾਂ ਰਾਹੀਂ ਹੋਰ ਇਹਨਾਂ ਦੇ ਰਾਹੀਂ ਅੱਗੋਂ ਜਿਹੜੇ ਪ੍ਰਚਾਰਕ ਸਾਹਿਬ ਕਹਿੰਦੇ ਧੰਨ ਮੇਰੇ ਬੱਚਿਓ ਧੰਨ ਜਿਹੜਾ ਇਹ ਪੜ੍ਹਾਈ ਪੜ੍ਹ ਲਏਗਾ ਜਿਹੜਾ ਇਹ ਪੜ੍ਹਾਈ ਸਾਹਿਬ ਕਹਿੰਦੇ ਮੈਂ ਵਾਰੀ ਵਾਰੀ ਜਾਣਾ ਉਹਨਾਂ ਤੋਂ ਵਾਰੀ ਵਾਰੀ ਜਾਣਾ। ਆਹ ਗੁਣ ਜਿਹਨੇ ਆਪਣੇ ਅੰਦਰ ਭਰਿਆ ਸਾਹਿਬ ਕਹਿੰਦੇ ਸਰਮੋਰ ਗੁਣਾਂ ਚੋਂ ਸਰਮੋਰ ਗੁਣ ਕਿ ਜਿਹੜਾ ਆਪ ਨਾਮ ਦੇ ਅਕੀਦੇ 'ਚ ਆ ਕੇ ਆਪ ਭਜਨ ਦੇ ਅਕੀਦੇ 'ਚ ਆ ਕੇ ਦੂਜਿਆਂ ਨੂੰ ਪ੍ਰੇਰ ਕੇ ਜੋੜਦਾ ਹੈ ਸਿਮਰਨ ਨਾਲ ਬੰਦਗੀ ਨਾਲ ਉਸ ਸੱਚੇ ਪਰਮੇਸ਼ਰ ਨਾਲ। ਸਾਹਿਬ ਕਹਿੰਦੇ ਭਗਤਾ ਇਹੀ ਤੇਰਾ ਮਕਸਦ ਸੀ ਜਿਹੜਾ ਤੂੰ ਕਰਮ ਕਰਨ ਆਣਾ ਸੀ ਆਖੋ ਸਤਨਾਮ ਆਪ ਜਪੋ ਅਵਰੇ ਨਾਮ ਜਪੋ ਆਪ ਜਪੋ ਅਵਰੇ ਨਾਮ ਜਪੋ ਆਪ ਜਪੋ ਅਵਰੇ ਨਾਮ ਜਪੋ ਕੋਈ ਸੋਚੇ ਇਹ ਪ੍ਰਚਾਰਕਾਂ ਦਾ ਕੰਮ ਹੈ ਇਹ ਕੀਰਤਨੀਆਂ ਦਾ ਕੰਮ ਹੈ ਇਹ ਕਥਾ ਵਾਚਕਾਂ ਦਾ ਕੰਮ ਨਹੀਂ ਪਿਆਰਿਓ ਇਹ ਸ਼ੁਭ ਕਰਮ ਨੂੰ ਤੁਸੀਂ ਵੀ ਕਮਾ ਸਕਦੇ ਹੋ ਇਹ ਸ਼ੁਭ ਕਰਮ ਨੂੰ ਤੁਸੀਂ ਵੀ ਕਮਾ ਸਕਦੇ ਹੋ ਜਾਓ ਸ਼ੁਰੂ ਆਪਣੇ ਘਰੋਂ ਹੋ ਜਾਓ ਸ਼ੁਰੂ ਆਪਣੇ ਬੱਚਿਆਂ ਤੋਂ ਹੋ ਜਾਓ ਸ਼ੁਰੂ ਆਪਣੇ ਘਰ ਦੇ ਮੈਂਬਰਾਂ ਤੋਂ ਹੋ ਜਾਓ ਸ਼ੁਰੂ ਤੁਸੀਂ ਜੁੜੇ ਹੋ ਤੁਹਾਡੇ ਘਰ ਦੇ ਮੈਂਬਰ ਟੁੱਟੇ ਹੋਏ ਨੇ ਫਿਰ ਬਾਹਰ ਕੀ ਪ੍ਰਚਾਰ ਕਰਨਾ ਘਰੋਂ ਹੀ ਕਮਰ ਕੱਸਾ ਕਰ ਲਓ ਆਖੋ ਸਤਨਾਮ ਘਰੋਂ ਹੀ ਕਮਰ ਕੱਸਾ ਕਰ ਲਓ ਦੇਖੋ ਆਂਢ ਗੁਆਂਢ ਨੂੰ ਦੇਖੋ ਰਿਸ਼ਤੇਦਾਰੀਆਂ ਨੂੰ ਜੇ ਤੁਹਾਨੂੰ ਲੱਗਦਾ ਕੋਈ ਆਂਢ ਗੁਆਂਢ ਰਿਸ਼ਤੇਦਾਰੀ ਤੁਹਾਡੀ ਕੋਈ ਟੁੱਟੀ ਕਰੋ ਕਮਰ ਕੱਸਾ ਸਾਧ ਸੰਗਤ ਗੁਰੂ ਨਾਨਕ ਦੀ ਐਡੀ ਮਿਹਰ ਹੋਏਗੀ ਐਡੀ ਮਿਹਰ ਐਡੀ ਬਖਸ਼ਿਸ਼। ਦੇਖੋ ਉਹ ਤਾਂ ਇਲਾਕਾ ਸੀ ਐਸਾ ਜਿਹੜਾ ਤੰਤਰ ਮੰਤਰ ਜੰਤਰਾਂ ਦਾ ਇਲਾਕਾ
ਉੱਥੇ ਪ੍ਰਚਾਰ ਲਈ ਗੁਰੂ ਨਾਨਕ ਨੇ ਭੇਜਿਆ, ਮੇਰੇ ਗੁਰੂ ਅਮਰਦਾਸ ਮਹਾਰਾਜ ਤੀਜੇ ਗੁਰੂ ਨਾਨਕ ਨੇ ਭੇਜਿਆ। ਤੁਹਾਨੂੰ ਤਾਂ ਕਹਿੰਦੇ ਨੇ ਤੂੰ ਘਰੋਂ ਹੀ ਸ਼ੁਰੂ ਹੋ, ਆਂਢ ਗੁਆਂਢ ਤੋਂ ਸ਼ੁਰੂ ਹੋ ਔਰ ਰਿਸ਼ਤੇਦਾਰੀਆਂ ਤੋਂ ਸ਼ੁਰੂ ਹੋ। ਜਿਹੜਾ ਤੈਨੂੰ ਟੁੱਟਾ ਨਜ਼ਰ ਆ ਜਾਏ, ਜਿਹੜਾ ਗੁਣ ਤੇਰੇ ਕੋਲ ਹੈ, ਜੇ ਮੰਨ ਲਓ ਸ਼ੁੱਧ ਬਾਣੀ ਤੁਸੀਂ ਗੁਰੂ ਨਾਨਕ ਸਾਹਿਬ ਦੀ ਕਿਰਪਾ ਤੁਹਾਡੇ, ਲਾਓ ਕਲਾਸਾਂ, ਲਾਓ ਕਲਾਸਾਂ ਸ਼ੁੱਧ ਬਾਣੀ ਦੀ ਸੰਥਿਆ ਦਿਓ। ਜੇ ਤੁਹਾਨੂੰ ਲੱਗਦਾ ਕਿ ਤੁਸੀਂ ਕਿਸੇ ਨੂੰ ਕੰਠ ਕਰਵਾ ਸਕਦੇ, ਤੁਹਾਡੇ ਅੰਦਰ ਇਹ ਵਿਦਿਆ ਦਾ ਜ਼ੋਰ ਹੈ, ਕਰੋ ਇਕੱਠੇ ਕਰਕੇ ਇਕੱਠਾ ਉਹਨਾਂ ਨੂੰ ਬਾਣੀ ਕੰਠ ਕਰਾਓ ਸਤ ਸੰਗਤ। ਇਹ ਚੀਜ਼ਾਂ ਜਦੋਂ ਤੁਸੀਂ ਆਪ ਅਪਣਾਓਗੇ ਨਾ, ਤੇ ਸਾਹਿਬ ਕਹਿੰਦੇ ਨੇ ਸਿੱਖਾ ਤੂੰ ਇਸ ਕੌੜੀ ਤੇ ਚੜ ਜਾਏਗਾ, ਆਪ ਜਪੋ ਅਵਰੈ ਨਾਮ ਜਪਾਵੋ। ਇਹ ਬੜਾ ਪਿਆਰਾ ਗੁਣ, ਬੜਾ ਪਿਆਰਾ ਗੁਣ ਸਾਧ ਸੰਗਤ ਜੀ, ਬੜਾ ਪਿਆਰਾ, ਜਿਸ ਗੁਣ ਤੇ ਮੇਰੇ ਸਤਿਗੁਰੂ ਜੀ ਦੀ ਪੂਰੀ ਦਿਆਲਤਾ, ਪੂਰੀ ਦਿਆਲਤਾ। ਜੇ ਤੁਸੀਂ ਆਪ ਜਪ ਰਹੇ ਹੋ, ਹੁਣ ਕਮਰ ਕੱਸੇ ਕਰੋ, ਹੁਣ ਸਮਾਂ ਆ ਗਿਆ, ਹੁਣ ਖਾਲੀ ਆਪ ਨਹੀਂ ਜਪਣਾ, ਉਠੋ ਹੁਣ ਉੱਠ ਉੱਠ ਕੇ ਸਾਧ ਸੰਗਤ ਦੇਖੋ ਕਿਹੜਾ ਟੁੱਟਿਆ ਹੋਇਆ, ਜੋੜੋ ਸਤਸੰਗ ਦੇ ਨਾਲ, ਜੋੜੋ ਬਾਣੀ ਦੇ ਨਾਲ, ਜੋੜੋ ਭਜਨ ਦੇ ਨਾਲ। ਹੁਣ ਆ ਰਿਹਾ ਧੰਨ ਗੁਰੂ ਨਾਨਕ ਸਾਹਿਬ ਜੀ ਦਾ 550 ਸਾਲ, 2019 ਦੇ ਵਿੱਚ, 2019 ਦੇ ਵਿੱਚ ਨਵੰਬਰ ਦੇ ਵਿੱਚ। ਇਸ ਚੀਜ਼ ਨੂੰ ਹੀ ਮੁੱਖ ਰੱਖ ਕੇ ਤੁਰ ਪਓ, ਪ੍ਰਚਾਰ ਦੌਰਾ ਤੇਜ਼ ਕਰ ਦਿਓ। ਜਿਹੜਾ ਜੁੜਿਆ, ਜਿਹੜਾ ਜੁੜਿਆ ਅੰਮ੍ਰਿਤ ਵੇਲੇ ਦੇ ਨਾਲ, ਬਸ ਮਨ ਚ ਪ੍ਰਣ ਕਰ ਲਓ, ਜਿਹੜਾ ਟੁੱਟਾ ਨਜ਼ਰ ਆਏਗਾ 2, 4, 5, 10 ਨੂੰ ਜੋੜਨਾ ਹੈ। ਆਖੋ ਸਤਨਾਮ, ਘਰ ਘਰ ਮੂਲ ਮੰਤਰ ਦਾ ਪਹਿਰਾ, ਘਰ ਘਰ ਜਪਜੀ ਦੇ ਡੰਕੇ, ਘਰ ਘਰ ਸੁਖਮਨੀ ਦੇ ਡੰਕੇ, ਘਰ ਘਰ ਵਾਹਿਗੁਰੂ ਨਾਮ ਦੇ ਡੰਕੇ, ਘਰ ਘਰ ਮੂਲ ਮੰਤਰ ਦੇ ਡੰਕੇ ਫੇਰ ਦਿਓ ਸਾਸ। ਜਦੋਂ ਤੁਹਾਡੇ ਸਦਕਾ ਕੋਈ ਜਪੇਗਾ ਨਾ, ਜਦੋਂ ਤੁਹਾਡੇ ਸਦਕਾ ਕੋਈ ਜੁੜੇਗਾ, ਜਦੋਂ ਤੁਹਾਡੇ ਸਦਕਾ ਕਿਸੇ ਨੂੰ ਰੰਗ ਚੜੇਗਾ, ਤੇ ਸਾਹਿਬ ਕਹਿਣਗੇ, ਕਹਿੰਦੇ ਤੇਰੀ ਧੂੜੀ ਮੈਂ ਮਾਣਾ ਤੋ ਸਤਨਾ, ਗਲਵਕੜੀ ਨਾਲ ਲਾ ਲਾ ਕੇ ਤੈਨੂੰ ਗੁਰੂ ਪਿਆਰ ਕਰਨਗੇ। ਮੇਰੇ ਬੱਚਿਆ, ਜਿਸ ਗੁਣ ਤੇ ਮੇਰੀ ਸਭ ਤੋਂ ਜ਼ਿਆਦਾ ਅਸੀਸ ਹੈ, ਸਾਹਿਬ ਕਹਿੰਦੇ ਹੋਣਗੇ ਨਾ ਕਿ ਜਿਸ ਗੁਣ ਤੇ ਮੇਰੀ ਸਭ ਤੋਂ ਜ਼ਿਆਦਾ ਅਸੀਸ ਹੈ, ਉਹ ਗੁਣ ਤੂੰ ਅਪਣਾ ਲਿਆ ਹੈ, ਉਹ ਗੁਣ ਤੂੰ ਅਪਣਾ ਲਿਆ ਹੈ। ਉਹ ਕਿਹੜਾ ਗੁਣ ਹੈ ਜੀ? ਆਪ ਜਪੋ ਅਵਰ ਨਾਮ ਜਪਾਓ, ਆਪ ਜਪੋ ਅਵਰ ਨਾਮ ਜਪਾਓ, ਆਪ ਜਪੋ ਅਵਰ ਨਾਮ ਜਪਾਓ, ਆਪ ਜਪੋ ਅਵਰ ਨਾਮ ਜਪਾਓ। ਸਿਮਰ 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 ਸੁਖ ਪਾਓ, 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 ਸਿਮਰ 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 ਸੁਖ ਪਾਓ। ਆਪ ਜਪੋ ਅਵਰ ਨਾਮ ਜਪਾਓ, ਆਪ ਜਪੋ ਅਵਰ ਨਾਮ ਜਪਾਓ, ਆਪ ਜਪੋ ਅਵਰ ਨਾਮ ਜਪਾਓ, ਆਪ ਜਪੋ ਅਵਰ ਨਾਮ। ਬੜਾ ਪਿਆਰਾ ਗੁਣ ਲੱਗਦਾ ਸਾਹਿਬ, ਬੜਾ ਪਿਆਰਾ। ਤਾਕੀਦ ਕਰਦੇ ਨੇ ਮੇਰੇ ਸਤਿਗੁਰੂ, ਆ ਸ਼ੁਭ ਕਰਮ ਆਪਣੇ ਅੰਦਰ ਲਿਆ, ਜੋੜਨ ਵਾਸਤੇ ਪਹਿਲੇ ਜੁੜਨਾ ਪਏਗਾ, ਅਕੀਦੇ ਚ ਲਿਆਉਣ ਵਾਸਤੇ ਤੈਨੂੰ ਅਕੀਦੇ ਚ ਆਉਣਾ ਪਏਗਾ, ਕਿਸੇ ਨੂੰ ਨਾਮ ਦ੍ਰਿੜ ਕਰਾਉਣ ਵਾਸਤੇ ਤੈਨੂੰ ਨਾਮ ਦ੍ਰਿੜ ਕਰਨਾ ਪਏਗਾ। ਕਈ ਵਾਰੀ ਅਰਜ਼ ਕਰਿਆ ਕਰਦਾ, ਸੱਸ ਮੰਗਿਆ ਕਰੋ ਸਾਹਿਬ, ਸੱਜਿਆ ਪਾਤਸ਼ਾਹ
तू अपनी सिखी दे प्रचार हित किसी ना किसी तो तोरना है, तोरना ना किसी नू सच्चे पातशाह मेरे ते कृपा कर दे आखो सतनाम वाहिगुरु मेरे ते कृपा कर दे ओ मेरे बाजा वाले आ मेरे साईया मेरे ते कृपा कर दे हुण जे मैनू प्रचार लई तोड़नगे ते पहले मैनू अपने आपा दी सवारण दी निखारण दी जाच भी तो दसणगे ना आखो सतनाम पहले मैनू सवारणगे फिर तोरणगे ना जिन्हों गुरु ने तोरना पहले सवार देने निखार देने शिंगार देने संगते सिद्ध ही मंगो सजे पादशाह ये प्रचार हित मैनू चुन लो आखो सतनाम ये जोड़न ते जोड़ान दे विच ये नाम जपण ते जपाण दे विच सजे पादशाह कर कृपा इस बच्चे ते कृपा कर साहब कहिंदे फिर जपाण वास्ते तैनू जपना पेगा दृढ़ कराने वास्ते तेनू दृढ़ करना पेगा जे किसी का अकीदा बनाना पक्का करना नाम दे उपर तेनू ते उस दे उपर अकीदा करना पेगा नाम दे उपर आप सतगुरु जी ये बख्शिश दे खाते खोल देने कहते सिखा ये कर्म संभाल आ शुभ कर्मा ते पैरा दे ते फिर करो अरदास सचे पातशाह ते शिवा पर मोहे है शुभ कर बन ते मेरे साईया फिर कर कृपा मेरे ते कर कृपा मेरे ते सजे पातशाह जे इस शुभ गुण ते तुहाडी रहमत ही ने बख्शिशा ने तुहाडियां मेहरां ने सजे पातशाह फिर इस शुभ गुण दे नाल मैं जुड़ जावा ओ शुभ कर मन ते कब होना डरूं शुभ कर मन कब होना डर शुभ कर मन ते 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 कब होना डर ते शिवा वर शुभ कर मन ते कब होना डरो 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 मालका ए तौफीक दे मैनू देह शिवा पर मोहे है शुभ कर्म दे तौफीक दे मेरे सचिया पातशाह मैनू कि आ जिहड़ा अज शुभ कर्मा दी विचार होई है पातशाह एक कम करन तो आप जपो अवरै नाम जपावे ए शुभ कम करन तो मेरे पैर पिछे ना हटन पिछे ना डट के पैरा दिया ए शुभ कर्मा ते तुहाडियां रहमतां लैके बख्शीशां लैके और तुहाडी गोदी दा निक मानदा होया संसार यात्रा सफली करके जावां जी ओ शुभ कर मन ते कब होना डरो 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 अगर तुहानू ए वीडियो वधिया लगी है तां लाइक करो अते अग्गे शेयर जरूर करो जी।